जैसे सुखदेव के जन्म समय जाको जाको जन्म पायो ते अकल सिद्ध जाने हैं। भाई साहब कथन करते हैं जिस प्रकार सुखदेव के जन्म समय जन्म वेले जिस इस बालक का जन्म होया वो सारे सिद्ध हुए जानी दे आ। सुखदेव जमन वेले जिस का जन्म होया वो सारे सिद्ध हो गए कि जदों ज्ञानवान संसार ते आउंदा उहदी संगत करके वो सारे सिद्ध बन जाते हैं। स्वांत बूंद जोई जोई परत समुंदर विखे सीप कै संजोग मुक्ताहल वखाने। वाहिगुरु दास साहब कहिंदे जिवें सुवंती बूंद सुवंता नछत्र विच जिहड़ी बूंद समुंदर दे विच पैंदी है सुवंत बूंद जोई जोई जिहड़ी जिहड़ी परत समुंदर विखे परत में समुंदर च पैंदी है विखे विच पैंदी है सीप कै संजोग मुक्ताहल मुक्ताहल वखाने। उस सीपी दे संजोग करके मोती हो जाने की जिहड़ी गल है वखानी है कही जाती है। वो सीपी की संग करके मोती हो जाती है संगम सलल मल धोए निर्मल करै हर है दुख दोख सुन सुजस वक्त है। भाई साहब जी कथन करते हैं जदों मोलेधार मीह पैण ना सुमेर पर्वत नूं पानी दा संगम मलाप हो जाए सलल मैने पानी संगम मैने मलाप हो जाए उहदी मैल जिहड़ी है मल धोए मैल नूं धो दिंदा निर्मल करे उहनूं निर्मल पवित्र कर दिंदा हर है दुख दोख सुन सुजस वक्त। इस तरह जिहड़ा पानी है उहनूं पवित्र कर दिंदा साफ कर दिंदा। इसे प्रकार भाई साहिब कहिंदे उहदे दुख नास हो जाणगे दोख दोष भी नास हो जाणगे तां फिर देखण वाला ते सुण वाला सुजस ही उचारण करेगा सुजस वक्त है हरे दुख दोख उहनां दे दुख ते दोख जिहड़े पाप है दोष है दूर हो जाणगे सुण सुजस वक्त है ते सुण वाला उहदा सुजस ही श्रेष्ठ जस ही वक्त मैने उचारण करेगा। तैसे गुरसिख जोगी त्रिगुण अतीत जी श्री गुरु शब्द रा समर शब्द। इसे तरह गुरसिख जोगी का चित तिना गुणा तो अतीत हो गया वह गुरु के शब्द अमृत रस में चखता है। ये किन्ने सुंदर उपदेश हूँ इतने सुखदेव का दृष्टांत भी सिद्ध पुरश आता उहदी संगत न जी अकल वाले सिद्ध सारे बन जाते सोझी बन बन जाते। सुवंती बूंद जिमें समुंदर च पैंदियां पर सुवंता नछत्र जिहड़ी सिप दे विच पै जांदी है वह मोती बन जाती। बावन सुगंध संबंध पौन गौन करै लागे जाही जाही द्रुम चंदन सुमनी। भाई साहब अगे दसदे आ जिस तरह गुरसिख गुरसिखां दी संगत च मिल के जिहड़े जिहड़े पुरश अमृत योग विच जागदे आ वह गुरु दे शब्द दी प्रसाद किरपा नाल उस पुरश नूं मोख पद प्रवान करदा। भाई गुरदास कहिंदे आ कि चंदन की सुगंधी नाल जिहड़ी हवा मिल के चलती है वो जिहड़े जिहड़े पौधे नूं लगती है ओ हो पौधा चंदन दे बराबर हुंदा जांदा। इसे प्रकार गुरसिखां दी संगत
ਜਿਹੜਾ ਜਿਹੜਾ ਜਾਗਦਾ ਉਹ ਸਤਿਗੁਰਾਂ ਦੇ ਸ਼ਬਦ ਰੂਪ ਭੋਜਨ ਨੂੰ ਅੰਮ੍ਰਿਤ ਕਰਦਾ ਔਰ ਉੱਚੇ ਮਰਾਤਬੇ ਦੇ ਲਾਇਕ ਹੋ ਜਾਂਦਾ, ਯੋਗ ਬਣ ਜਾਂਦਾ ਹੈ ਮੋਖ ਪਦ ਪ੍ਰਵਾਨੀ ਹੈ। ਮੁਕਤੀ ਪਦ ਨੂੰ ਪ੍ਰਵਾਨੀ ਐਵੇਂ ਨੇ ਉੱਚੇ ਮਰਾਤਬੇ ਦੇ ਲਾਇਕ ਹੋ ਜਾਂਦਾ ਹੈ। ਜਿਸ ਤਰ੍ਹਾਂ ਕਸ਼ਮੀਰ ਦੇ ਇਲਾਕੇ 'ਚ ਅਮਰਨਾਥ ਵਾਲੀ ਜਿਹੜੀ ਪਹਾੜੀ ਹੈ, ਕੰਦਰਾ 'ਚ ਬੈਠੇ ਹੋਏ ਸ਼ਿਵਜੀ ਪਾਰਵਤੀ ਨੂੰ ਅਮਰ ਕਥਾ ਸੁਣਾਉਣ ਲੱਗੇ। ਕਥਾ ਸੁਣਦਿਆਂ ਸੁਣਦਿਆਂ ਪਾਰਵਤੀ ਜਿਹੜੀ ਸੀ ਸੌ ਗਈ ਔਰ ਬੋੜ ਦੀ ਖੁੱਡ ਵਿੱਚ ਬੈਠਾ ਹੋਇਆ ਤੋਤਾ ਹੰਗਾਰਾ ਦੇਣ ਲੱਗ ਪਿਆ। ਤੋਤੇ ਨੇ ਸਾਰੀ ਕਥਾ ਸੁਣਨ ਲਈ ਅਮਰ ਹੋ ਗਿਆ। ਜਦੋਂ ਸ਼ਿਵਜੀ ਮਹਾਰਾਜ ਕਥਾ ਪੂਰੀ ਕਰਕੇ ਨੇਤਰ ਖੋਲ੍ਹੇ, ਉਹਨਾਂ ਦੇਖਿਆ ਕਿ ਪਾਰਵਤੀ ਸੁੱਤੀ ਪਈ ਹੈ। ਹੰਗਾਰਾ ਕੌਣ ਦਿੰਦਾ ਰਿਹਾ? ਅੱਗੇ ਦੇਖਿਆ ਤੋਤਾ, ਵੀ ਤੋਤੇ ਨੇ ਕਥਾ ਸੁਣੀ ਹੈ। ਉਹਨੇ ਫਿਰ ਉਹ ਜਿਹੜਾ ਖੁੱਡ 'ਚ ਤੋਤਾ ਬੈਠਾਇਆ ਸੀ ਖੋੜ ਦੇ ਵਿੱਚ, ਉਹਨੂੰ ਫੜਨਾ ਚਾਹਿਆ, ਪਰ ਸ਼ਿਵਜੀ ਦੇ ਹੱਥ ਉੱਥੇ ਪਹੁੰਚਣ ਤੋਂ ਪਹਿਲਾਂ ਤੋਤਾ ਉਡਾਰੀ ਮਾਰ ਗਿਆ। ਹੁਣ ਅੱਗੇ ਅੱਗੇ ਤੋਤਾ ਅਤੇ ਪਿੱਛੇ ਪਿੱਛੇ ਸ਼ਿਵਜੀ, ਅਖੀਰ ਤੋਤਾ ਹਾਰ ਕੇ ਸੂਖਮ ਰੂਪ ਧਾਰ ਕੇ ਵਿਆਸ ਜੀ ਦੀ ਇਸਤਰੀ ਦੇ ਗਰਭ ਵਿੱਚ ਲੁਕ ਕੇ ਬੈਠ ਗਿਆ। ਸ਼ਿਵਜੀ ਵਿਆਸ ਦੀ ਕੁਟੀਆ ਦੇ ਬੂਹੇ ਅੱਗੇ ਇਸ ਵਾਸਤੇ ਬਹਿ ਗਿਆ ਕਿ ਜਦੋਂ ਤੋਤਾ ਬਾਲਕ ਰੂਪ ਹੋ ਕੇ ਜਨਮੇਗਾ ਤਦੋਂ ਇਹਨੂੰ ਮਾਰ ਕੇ ਜਾਊਂਗਾ। ਉੱਥੇ ਬੈਠਿਆਂ ਕਾਫੀ ਸਮਾਂ ਬੀਤ ਗਿਆ। ਇਸਤਰੀ ਅਤੇ ਪ੍ਰਾਣ ਅੰਤ ਹੋਣ 'ਤੇ ਆਏ ਉਹਦੀ ਰੱਖਿਆ ਲਈ ਪਰਮੇਸ਼ੁਰ ਦਾ ਹੁਕਮ ਹੋਇਆ। ਉਹ ਤੋਤੇ ਦੀ ਆਤਮਾ ਜਿਹੜੀ ਸੀ ਬਾਹਰ ਨਿਕਲੀ। ਤੋਤੇ ਨੇ ਅਰਜ਼ੀ ਕੀਤੀ ਕਿ ਮੈਨੂੰ ਮਾਰਨ ਵਾਸਤੇ ਸ਼ਿਵ ਜੀ ਬਾਹਰ ਬੂਹੇ 'ਤੇ ਬੈਠੇ ਹੋਏ, ਮੈਂ ਬਾਹਰ ਕਿਵੇਂ ਆਵਾਂ? ਇਹ ਵਿਸ਼ਨੂੰ ਨੇ ਵੱਡੇ ਬ੍ਰਾਹਮਣ ਦਾ ਰੂਪ ਧਾਰ ਕੇ ਸ਼ਿਵ ਜੀ ਨੂੰ ਆ ਕੇ ਕਹਿਣ ਲੱਗੇ, ਤੁਸੀਂ ਇੱਥੇ ਕਿਉਂ ਬੈਠੇ ਹੈਂ? ਸ਼ਿਵ ਜੀ ਨੇ ਕਿਹਾ, ਤੋਤੇ ਨੇ ਛਲ ਕਰਕੇ ਮੇਰੇ ਤੋਂ ਅਮਰ ਕਥਾ ਸੁਣ ਲਈ ਆ, ਹੁਣ ਇਸ ਇਸਤਰੀ ਦੇ ਗਰਭ 'ਚ ਲੁਕ ਕੇ ਬੈਠ ਗਿਆ, ਜਦੋਂ ਇਹ ਜੰਮ ਕੇ ਬਾਹਰ ਆ ਗਿਆ ਇਹਨੂੰ ਮਾਰ ਕੇ ਇੱਥੋਂ ਜਾਊਂਗਾ। ਵਿਸ਼ਨੂੰ ਨੇ ਕਿਹਾ ਕਿ ਅਮਰ ਕਥਾ ਸੁਣਨ ਦਾ ਮਹਾਤਮ ਕੀ ਹੈ? ਸ਼ਿਵ ਜੀ ਕਹਿੰਦੇ, ਜਿਹੜਾ ਸੁਣਦਾ ਉਹ ਅਮਰ ਹੋ ਜਾਂਦਾ, ਮਰਦਾ ਨਹੀਂ। ਵਿਸ਼ਨੂੰ ਜੀ ਕਹਿਣ ਲੱਗੇ, ਤੂੰ ਬੜਾ ਭੋਲਾ, ਜਿਹਨੂੰ ਤੂੰ ਆਪੇ ਅਮਰ ਕਥਾ ਸੁਣਾਈ ਹੈ ਉਹ ਅਮਰ ਕਥਾ ਸੁਣ ਕੇ ਅਮਰ ਹੋ ਗਿਆ, ਫਿਰ ਉਹਨੂੰ ਤੂੰ ਮਾਰ ਕਿਵੇਂ ਸਕਦਾ? ਇਹ ਸੁਣ ਕੇ ਸ਼ਿਵ ਜੀ ਨੇ ਭੁੱਲ 'ਤੇ ਪਛਤਾਵਾ ਕੀਤਾ, ਉੱਥੋਂ ਚਲੇ ਗਿਆ। ਅਤੇ ਗਰਭ ਵਿੱਚ ਬੈਠੇ ਹੋਏ ਤੋਤੇ ਨੇ ਵਿਸ਼ਨੂੰ ਨੂੰ ਕਿਹਾ, ਹੁਣ ਵਿਸ਼ਨੂੰ ਨੇ ਕਿਹਾ ਤੋਤੇ ਨੂੰ ਕਿ ਬਾਹਰ ਆ ਜਾ। ਤੋਤੇ ਨੇ ਬੇਨਤੀ ਕੀਤੀ, ਇੱਥੇ ਬੈਠਾ ਅੱਠੇ ਵਾਰ ਤੇਰੇ ਸਿਮਰ ਲੱਗਾ ਰਹਿਣਾ, ਬਾਹਰ ਆਵਾਂਗਾ ਤੇਰੀ ਮਾਇਆ ਮੈਨੂੰ ਸਿਮਰ ਨਹੀਂ ਕਰ ਦੇਵੇਗੀ, ਸਿਮਰਨ ਛਡਾ ਦੇਵੇਗੀ। ਪਰਮਾਤਮਾ ਨੇ, ਤੂੰ ਬਾਹਰ ਆ ਜਾ, ਵੀ ਤੂੰ ਬਾਹਰ ਆ, ਦੋ ਘੜੀਆਂ ਲਈ ਮਾਇਆ ਦਾ ਵਰਤਾਰਾ ਦੂਰ ਕਰ ਦੇਣਾ। ਤੂੰ ਜਨਮ ਲੈ ਕੇ ਜਿੰਨਾ ਜਿੰਨਾ ਚਿਰ ਧਿਆਨ ਪ੍ਰਭੂ ਦੇ ਚਰਨਾਂ ਜੋੜ ਲਏਗਾ, ਮਾਇਆ ਦਾ ਵਰਤਾਰਾ ਜਿਹੜਾ ਉਹ ਸੰਸਾਰ 'ਚ ਨਹੀਂ ਹੋਏਗਾ। ਇਸ ਤਰ੍ਹਾਂ ਜਦ ਸੰਸਾਰ 'ਚੋਂ ਮਾਇਆ ਦਾ ਵਰਤਾਰਾ ਦੂਰ ਹੋ ਗਿਆ, ਉਹਦੇ ਸੁਖਦੇਵ ਨੇ ਜਨਮ ਪਾਇਆ। ਜਨਮ ਲੈਂਦਿਆਂ 12 ਵਰਸ ਏਡੇ ਹੋ ਕੇ ਜੰਗਲ ਨੂੰ ਤੁਰ ਗਏ, ਸਮਾਧੀ ਲਾ ਕੇ ਬਹਿ ਗਏ। ਉਸ ਵੇਲੇ ਹੋਰ ਜਿਹੜਾ ਵੀ ਬਾਲਕ ਜਨਮਿਆ ਉਸ ਨੂੰ ਮਾਇਆ ਦਾ ਮੋਹ ਨਾ ਹੋਣ ਕਰਕੇ ਜਨਮ ਤੋਂ ਸਿੱਧ ਹੋ ਗਿਆ। ਕਈਆਂ ਦੀ ਵਿਚਾਰ ਇਹ, ਉਹ ਸਾਰੇ ਬੱਚੇ 84 ਸੀ, ਕਈਆਂ ਦੀ ਗੱਲ ਇਹ ਹੈ ਉਹ ਕਹਿੰਦੇ ਸਾਰੇ 88,000 ਸਨ, ਸਾਰੇ ਸੂਤ ਜੀ ਦੇ ਸਰੋਤੇ ਹੋ ਗਏ। ਇਸ ਤਰ੍ਹਾਂ ਨਾਲ ਪੁਰਾਣਾਂ ਦੇ ਵਿੱਚ ਇਹ ਕਥਾ ਆਉਂਦੀ ਹੈ। ਗੱਲ ਤਾਂ ਇਹ ਹੈ
ਕਿ ਗਰਭ ਨਾਮ ਬਿਆਸ ਜੀ ਦੇ ਉਹ ਆਸ਼ਰਮ ਦੇ ਵਿੱਚ ਰਿਹਾ ਅਤੇ ਸ਼ਿਵ ਜੀ ਆਸ਼ਰਮ ਦੇ ਗੇਟ ਦੇ ਬਾਹਰ ਬੈਠਾ ਰਿਹਾ ਅਤੇ ਵਿਸ਼ਨੂੰ ਨੇ ਜਦੋਂ ਗੱਲ ਸਮਝਾਈ ਅਤੇ ਸ਼ਿਵ ਜੀ ਨੇ ਕਿਹਾ ਵੀ ਗੱਲ ਤਾਂ ਠੀਕ ਹੈ, ਅਮਰ ਹੋ ਗਿਆ, ਕਿਵੇਂ ਮਾਰਾਂਗਾ। ਉਹਨੇ ਕਿਹਾ ਆਪਣੀ ਮਾਇਆ ਨੂੰ ਸੁਕੋਚੋ, ਮੇਰੇ 'ਤੇ ਮਾਇਆ ਦਾ ਪ੍ਰਭਾਵ ਨਾ ਪਵੇ। ਫਕੀਰ ਭਗਵਾਨ ਨੇ ਬਚਨ ਦਿੱਤਾ ਕਿ ਜੰਮਦੇ ਹੀ ਸੁੱਖ ਲਈ ਉਦਾਸੀ। ਐਸੇ ਵਿਦਵਾਨ ਪੁਰਸ਼ ਦੀ ਜਿਨ ਜਿਨ ਸੰਗਤ ਕੀਤੀ ਉਹ ਸਿੱਧ ਹੋ ਜਾਂਦਾ। ਤੀਰਥ ਯਾਤਰਾ ਸਮੇਂ ਨਾ ਏਕ ਸਹਿ ਆਵਤ ਸਭੈ ਕਾਹੂ ਸਾਧੂ ਪਾਛੈ ਪਾਪ ਸਭਨ ਕੇ ਜਾਤ ਹੈ। ਭਾਈ ਸਾਹਿਬ ਕਹਿੰਦੇ ਜਿਸ ਪ੍ਰਕਾਰ ਤੀਰਥ ਯਾਤਰਾ ਦੇ ਵੇਲੇ ਵਿੱਚ ਸਾਰੇ ਯਾਤਰੂ ਇੱਕੋ ਜਿਹਾ ਨਹੀਂ ਆਉਂਦੇ, ਕਿਸੇ ਇੱਕ ਸਾਧੂ ਦੇ ਪਿੱਛੇ ਸਭਨਾਂ ਦੇ ਜਿਹੜੇ ਪਾਪ ਦੋਸ਼ ਦੂਰ ਹੋ ਜਾਂਦੇ ਆ, ਅਥਵਾ ਸਾਰੇ ਯਾਤਰੂਆਂ 'ਚੋਂ ਕੋਈ ਬਿਰਲਾ ਹੀ ਮਹਾਂਪੁਰਖ ਹੁੰਦਾ ਜਿਹਦੇ ਪ੍ਰਤਾਪ ਕਰਕੇ ਸਾਰਿਆਂ ਦੇ ਪਾਪ ਮਿਟ ਜਾਂਦੇ ਆ। ਏਕ ਸਹਿ ਤੀਰਥ ਯਾਤਰਾ ਸਮੇਂ ਨਾ ਏਕ ਸਹਿ ਆਵਤ, ਇੱਕੋ ਜਿਹੇ ਯਾਤਰੂ ਨਹੀਂ ਹੁੰਦੇ, ਏਕ ਸਹਿ ਮੈਨੇ ਇੱਕੋ ਜਿਹੇ, ਆਵਤ ਸਭੈ ਕਾਹੂ ਸਾਧੂ ਪਾਛੈ ਪਾਪ ਸਭਨ ਕੇ ਜਾਤ। ਕੋਈ ਸਾਧੂ ਹੈ ਜਿਹਦੇ ਪਿੱਛੇ ਸਾਰਿਆਂ ਦੇ ਪਾਪ ਚੱਲ ਜਾਂਦੇ, ਬੰਦਗੀ ਵਾਲਾ। ਜੈਸੇ ਨਿਰਪਸੈਨਾ ਸਮਸਰਨਾ ਨਕਲ ਹੋਤ, ਏਕ ਇੱਕ ਪਾਛੇ ਕਈ ਕੋਟ ਪਰੇ ਖਾਤ। ਜਿਸ ਤਰ੍ਹਾਂ ਰਾਜੇ ਦੀ ਫੌਜ ਸਾਰੇ ਜੇ ਇੱਕੋ ਜਿਹੇ ਸੈਨਾ, ਜੈਸੇ ਨਿਰਪਸੈਨਾ ਸਮਸਰਨਾ ਨਕਲ ਹੋਤ, ਜਿਸ ਤਰ੍ਹਾਂ ਰਾਜੇ ਦੀ ਫੌਜ ਸਾਰੇ ਇੱਕੋ ਜਿਹੇ ਸੂਰਮੇ ਨਹੀਂ ਹੁੰਦੇ, ਕਿਸੇ ਇੱਕ ਬਿਰਲੇ ਦੇ ਪਿੱਛੇ ਪਿੱਛੇ ਕਰੋੜਾਂ ਪੁਰਸ਼ ਸਿਪਾਹੀ ਹੋ ਕੇ ਅੰਨ ਪਾਣੀ ਖਾਂਦੇ ਪੀਂਦੇ ਆ। ਜੈਸੇ ਨਿਰਪ ਸੈਨਾ ਸਮਸਰ ਸੈਨਾ ਦੇ ਬਰਾਬਰ ਨਾ ਨਕਲ ਹੋਤ, ਉਹਨਾਂ ਦੀ ਨਕਲ ਨਹੀਂ ਹੁੰਦੀ, ਉਹਨਾਂ ਵਰਗੇ ਨਹੀਂ, ਸੂਰਮੇ ਨਹੀਂ ਹੁੰਦੇ। ਏਕ ਇੱਕ ਪਾਛੇ ਕਈ ਕੋਟ ਪਰੇ ਖਾਤ, ਇੱਕ ਇੱਕ ਦੇ ਪਿੱਛੇ ਕਰੋੜਾਂ ਪੁਰ ਸਿਪਾਹੀ ਹੋ ਕੇ ਅੰਨ ਖਾਂਦੇ ਹੈ। ਜੈਸੇ ਤੋਂ ਸਮੁੰਦਰ ਜਲ ਬਿਮਲ ਬੋਹਤ ਵਸ ਹੈ, ਏਕ ਏਕ ਮੈਂ ਅਨੇਕ ਪਾਰ ਪਹੁੰਚਾਤ। ਭਾਈ ਸਾਹਿਬ ਕਹਿੰਦੇ ਜਿਸ ਤਰ੍ਹਾਂ ਸਮੁੰਦਰ ਦੇ ਨਿਰਮਲ ਅਥਾਹ ਪਾਣੀ 'ਚ ਅਨੇਕਾਂ ਜਹਾਜ਼ ਵੱਸਦੇ ਆ, ਬਹੁਤ ਮੈਨੇ ਬਿਮਲ ਮੈਨੇ ਪਵਿੱਤਰ, ਏਕ ਮੈਂ ਅਨੇਕ ਪਾਰ ਪਹੁੰਚਾਤ। ਪਰ ਕੋਈ ਇੱਕ ਵਿਰਲਾ ਹੀ ਜਹਾਜ਼ ਹੁੰਦਾ ਜਿਹੜਾ ਅਨੇਕਾਂ ਪੁਰਸ਼ਾਂ ਨੂੰ ਪਰਲੇ ਕੰਢੇ ਬੰਦਰਗਾਹ 'ਤੇ ਪਹੁੰਚਾ ਦਿੰਦਾ। ਤੈਸੇ ਗੁਰਸਿੱਖ ਸਾਖਾ ਅਣਖ ਸੰਸਾਰ ਦੁਆਰ, ਸਾਨੂੰ ਕੋਟ ਗਹਿ ਕੋਟ ਕੋਟ ਤੈਸੇ ਗੁਰਸਿੱਖ ਸਾਖਾ ਅਣਖ ਸੰਸਾਰ ਦੁਆਰ, ਸਨਮੁਖ ਓਟ ਗਏ ਕੋਟ ਬਿਆਸਾਤ ਹੈ। ਸੰਸਾਰ ਦੇ ਬੂਹੇ ਅੰਦਰ ਗੁਰਸਿੱਖਾਂ ਦੀਆਂ ਅਨੇਕਾਂ ਸ਼ਾਖਾਂ ਪਰੰਪਰਾਵਾਂ ਸੰਪਰਦਾਵਾਂ, ਪਰ ਸਾਹਮਣੇ ਹੋ ਕੇ ਗ੍ਰਿਸ਼ ਦਾ ਆਸਰਾ ਧਰ ਕੇ ਕਰੋੜਾਂ ਵਿੱਚੋਂ ਕੋਈ ਬਿਰਲਾ ਹੀ ਬਰਸਾਉਂਦਾ ਜਗਤ ਨੂੰ ਪ੍ਰਸੰਨ ਕਰਦਾ ਹੈ। ਬਿਆਸਾਤ ਹੈ। ਭਾਈ ਸਾਹਿਬ ਕਹਿੰਦੇ ਜਿਸ ਤਰ੍ਹਾਂ ਸੰਸਾਰ ਦੇ ਦਰਵਾਜ਼ੇ 'ਚ ਗੁਰਸਿੱਖਾਂ ਦੀਆਂ ਅਨੇਕਾਂ ਹੀ ਸ਼ਾਖਾਂ ਹੈ ਜਿਨ੍ਹਾਂ ਦੇ ਸਾਹਮਣੇ ਹੋ ਕੇ ਓਟ ਧਾਰ ਲਈ ਜਾਏ, ਉਹੀ ਕਰੋੜਾਂ ਜੀਵਾਂ ਦਾ ਉਧਾਰ ਕਰਦਾ। ਅਥਵਾ ਕਿ ਨਿਰਮਲੇ ਹੈ, ਨਿਹੰਗ ਹੈ, ਉਦਾਸੀ ਹੈ, ਸੇਵਾ ਪੰਥੀ ਹੈ, ਇਸ ਤਰ੍ਹਾਂ ਗੁਰਸਿੱਖਾਂ ਦੀਆਂ ਅਨੇਕਾਂ ਸ਼ਾਖਾਂ ਜਾਂ ਸੰਪਰਦਾਵਾਂ ਹੈਗੀਆਂ। ਜਿਹੜਾ ਕੋਈ ਜੇ ਸੰਪਰਦਾ ਦੇ ਆਸਰੇ ਹੋਏਗਾ, ਉਸ ਦਾ ਉਹਦੇ ਸਨਮੁਖ ਹੋਇਆ ਹੀ ਆਧਾਰ ਹੋਣਾ, ਮਨਮੁਖ ਹੋ ਕੇ ਨਹੀਂ ਹੋਣਾ। ਭਾਜਨ ਕਹਿ ਜੈਸੇ ਕੋ ਦੀਪ ਕਹਿ ਦੁਰਾਏ ਰੱਖੈ, ਮੰਦਰ ਮੈਂ ਅਛੇ ਦੀ ਦੂਸਰੋ ਨਾ ਜਾਣੀ। ਭਾਈ ਸਾਹਿਬ ਕਹਿੰਦੇ ਜਿਸ ਤਰ੍ਹਾਂ ਕੋਈ ਮਨੁੱਖ ਦੀਵੇ ਨੂੰ ਜਗਾ ਕੇ ਕਿਸੇ ਭਾਂਡੇ ਹੇਠ ਦੁਰਾਏ ਛੁਪਾ ਕੇ ਰੱਖ ਦੇਵੇ, ਮੰਦਰ ਮੈਂ ਅਛਤ ਹੀ ਦੂਸਰੋਂ ਨਾ ਜਾਣੇ।
ਤਾਂ ਫਿਰ ਕਹਿੰਦੇ ਮੰਦਰ ਮਕਾਨ ਦੇ ਵਿੱਚ ਦੀਵੇ ਦੇ ਹੁੰਦਿਆਂ ਹੁੰਦਿਆਂ ਵੀ ਦੂਜਾ ਆਦਮੀ ਦੀਵੇ ਨੂੰ ਨਹੀਂ ਜਾਣਦਾ, ਅਸਤਮੈਂ ਨਹੀਂ ਹੁੰਦਿਆਂ ਹੁੰਦਿਆਂ। ਜੋ ਪੈ ਰਖਵਈਆ ਪੁੰਨ ਪ੍ਰਗਟ ਪ੍ਰਕਾਸ਼ ਕਰੇ, ਹਰੇ ਧੰਮ ਤਿਮਰ ਅਦੋਤ ਜੋਤ ਠਾਨੀ। ਭਾਈ ਸਾਹਿਬ ਕਹਿੰਦੇ ਜੇ ਉਹ ਰੱਖਣ ਵਾਲਾ ਹੀ ਫਿਰ ਦੀਵੇ ਨੂੰ ਪ੍ਰਗਟ ਕਰ ਦੇਵੇ ਤਾਂ ਦੀਵਾ ਆਪਣੇ ਚਾਨਣ ਕਰਕੇ ਤਮ ਤਿਮਰ, ਤਮ ਜਿਹੜਾ ਤਮ ਤਿਮਰ ਮੈਨੇ ਘੁੱਪ ਹਨੇਰਾ, ਉਹਨੂੰ ਨਾਸ ਕਰ ਦੇਵੇਗਾ। ਆਪਣੀ ਜੋਤ ਜਿਹੜੀ ਲਾਟ ਹੈ ਉਹਨੂੰ ਪ੍ਰਗਟ ਕਰਕੇ ਦਿਖਾ ਦਿਆ। ਜੋਤ ਮੈਨੇ ਲਾਟ ਅਦੋਤ ਮੈਨੇ ਪ੍ਰਗਟ ਕਰਕੇ ਠਨ ਨਹੀਂ ਵਿਖਾ ਦੇਵੇਗਾ। ਸਕਲ ਸਮੱਗਰੀ ਗ੍ਰਹਿ ਪੇਖੀਏ ਪਰਤਾ ਸਰੂਪ, ਦੀਪਕ ਦੁਪਈਆ ਤੱਤ ਖਿੰਨ ਪਹਿਚਾਨੀ। ਫਿਰ ਭਾਈ ਸਾਹਿਬ ਕਹਿੰਦੇ ਫਿਰ ਜੇ ਘਰ ਦੀ ਸਾਰੀ ਸੌਜ ਸਮੱਗਰੀ ਪ੍ਰਤੱਖ ਰੂਪ ਨਾਲ ਵੇਖੀ ਜਾਂਦੀ ਹੈ ਔਰ ਦੀਵੇ ਨੂੰ ਪ੍ਰਕਾਸ਼ਨ ਵਾਲਾ ਉਸੇ ਛਿਨ ਵਿੱਚ ਪਛਾਣਿਆ ਜਾਂਦਾ, ਦੀਪਕ ਦੁਪਈਆ ਗ੍ਰਹਿ ਮੈਨੇ ਘਰ ਪ੍ਰਤੱਖ ਪ੍ਰਗ ਰੂਪ ਪ੍ਰਗਟ ਰੂਪ 'ਚ ਦੀਪਕ ਦੁਪਈਆ ਦੀਵੇ ਨੂੰ ਪ੍ਰਕਾਸ਼ਨ ਵਾਲਾ ਤਤ ਖਿਨ ਤਤ ਛਿਨ ਮੈਨੇ ਉਸੇ ਛਿਨ ਤਤਕਾਲ ਪਹਿਚਾਨੀ ਪਛਾਣਿਆ ਜਾਂਦਾ ਹੈ। ਤੈਸੀ ਅਵਕਟ ਘਟ ਗੁਪਤ ਜੋਤੀ ਸਰੂਪ, ਗੁਰ ਉਪਦੇਸ਼ ਉਨਮਾਨੀ ਉਨਮਾਨੀ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਆ ਭਾਈ ਗੁਰਦਾਸ ਸਾਹਿਬ, ਘਾਟ ਸਰੀਰ ਦੇ ਅੰਦਰ ਅਵਕਟ ਔਖੀ ਘਾਟੀ ਹੀ ਇਹ ਜੋਤੀ ਸਰੂਪ ਦਾ ਟਿਕਾਣਾ ਹੈ। ਲੇਕਿਨ ਪਰੰਤੂ ਗੁਰੂ ਉਪਦੇਸ਼ ਦੀ ਵਿਚਾਰ ਕਰਨ ਵਾਲੇ ਇਸ ਬਚਨ ਨੂੰ ਚੰਗੀ ਤਰ੍ਹਾਂ ਵਿਚਾਰਦੇ ਆ। ਗੁਰ ਉਪਦੇਸ਼ ਗੁਰੂ ਦੀ ਉਪਦੇਸ਼ ਦੀ ਵਿਚਾਰ ਕਰਨ ਵਾਲੇ ਉਨਮਾਨੀ ਉਨਮਾਨੀ ਹੈ। ਉਹ ਗੁਰਮੁਖ ਪਿਆਰੇ ਜਿਹੜੇ ਆ ਉਨਮਾਨੀ ਉਨਮਾਨੀ ਹੈ। ਕਿਉਂਕਿ ਔਖੇ ਰਸਤੇ ਹਿਰਦੇ 'ਚ ਪਰਮਾਤਮਾ ਛੁਪਿਆ, ਉਸ ਜੋਤੀ ਸਰੂਪ ਨੂੰ ਗੁਰੂ ਦੇ ਉਪਦੇਸ਼ ਦੇ ਵਿਚਾਰਨ ਵਾਲਾ ਉਨਮਾਨੀ, ਵਿਚਾਰਨ ਵਾਲਾ ਉਨਮਾਨੀ ਹੈ, ਉਹਨੂੰ ਲੱਭ ਲੈਂਦਾ, ਉਹਨੂੰ ਪ੍ਰਾਪਤ ਕਰ ਲੈਂਦਾ। ਜੈਸੇ ਬ੍ਰੇਥਾਵੰਤ ਜੰਤ ਔਖਦ ਹਤਾਏ ਹਿਰਦੈ ਬ੍ਰੇਥਾ ਬਲ ਬੇਮੁੱਖ ਹੋਏ ਸਹਿਜ ਨਿਵਾਸ ਜੀ। ਭਾਈ ਗੁਰਦਾਸ ਕਹਿੰਦੇ ਜਿਸ ਤਰ੍ਹਾਂ ਬਿਮਾਰੀ ਵਾਲੇ ਪੁਰਸ਼ ਦੇ ਹਿਰਦੇ ਵਿੱਚ ਔਸ਼ਧ ਦਵਾਈ ਹਤਾਏ ਹਿਤ ਕਰ ਆਵੇ, ਭਾਵ ਉਹਨੂੰ ਸੁਖਾ ਜਾਏ, ਚੰਗੀ ਲੱਗ ਜਾਏ, ਅਨੁਕੂਲ ਆ ਜਾਏ, ਦੁੱਖ ਜ਼ੋਰ ਤੋਂ ਬੇਮੁੱਖ ਹੋ ਕੇ ਅਰਥਾਤ ਰੋਗ ਦਾ ਜ਼ੋਰ ਘੱਟ ਜਾਂਦਾ। ਜੈਸੇ ਬ੍ਰੇਥਾਵੰਤ ਜਿਹੜਾ ਬਿਮਾਰ ਆਦਮੀ ਬਿਰਥਾ ਪੀੜਾ ਵਾਲਾ ਜੰਮਤਿਆ ਜੀਵ ਔਖਦ ਹਤਾਏ ਹਿਰਦੈ, ਉਹਦੇ ਹਿਰਦੇ 'ਚ ਉਹ ਜਿਹੜੀ ਔਸ਼ਧੀ ਦਵਾਈ ਰਾਸ ਆ ਜਾਏ, ਫਿੱਟ ਆ ਜਾਏ। ਬ੍ਰੇਥਾ ਬਲ ਉਹ ਜਿਹੜਾ ਪੀੜਾ ਦਾ ਬਲ ਆ, ਬਿਮੁੱਖ ਹੋਏ, ਬਿਮੁੱਖ ਹੋਏ ਮੈਨੇ ਉਹ ਘੱਟ ਜਾਂਦਾ ਜ਼ੋਰ, ਦੁੱਖ ਦਾ ਜ਼ੋਰ ਘੱਟ ਜਾਂਦਾ। ਬ੍ਰੇਥਾ ਬਲ ਦੁੱਖ ਦਾ ਬਲ ਬਿਮੁੱਖ ਹੋਏ ਉਹ ਘੱਟ ਜਾਂਦਾ ਔਰ ਰੋਗੀ ਪੁਰਸ਼ ਜਿਹੜਾ ਸੁੱਖ ਸ਼ਾਂਤੀ ਵਿੱਚ ਨਿਵਾਸ ਕਰ ਲੈਂਦਾ, ਸਹਿਜ ਨਿਵਾਸੀ ਸੁਤੇ ਸਿੱਧ ਹੀ ਨਿਵਾਸ ਕਰ ਲੈਂਦਾ ਹੈ। ਜੈਸੇ ਆਨ ਧਾਤ ਮੈਂ ਤਨਕ ਹੀ ਕਲੰਕ ਡਾਰੇ, ਅਨਕ ਵਰਨ ਮੀਠ ਕਣਕ ਪ੍ਰਗਾਸ ਹੈ। ਭਾਈ ਸਾਹਿਬ ਨੇ ਜਿਸ ਪ੍ਰਕਾਰ ਦੂਜੀ ਧਾਤ ਵਿੱਚ ਥੋੜ੍ਹਾ ਜਿਹਾ ਹੀ ਕਲੰਕ ਕਲਨਕ ਪਾ ਦਿੱਤਾ ਜਾਏ ਅਤੇ ਫਿਰ ਅਨੇਕਾਂ ਰੋਗ ਮਿਟ ਕੇ ਇੱਕੋ ਸੋਨਾ ਹੀ ਪ੍ਰਗਟ ਹੋ ਜਾਂਦਾ। ਕਣਕ ਥੋੜ੍ਹਾ ਹੀ ਕਲੰਕ ਡਾਰੇ। ਭਾਈ ਗੁਰਦਾਸ ਸਾਹਿਬ ਜੀ ਬੜੇ ਸੁੰਦਰ ਦ੍ਰਿਸ਼ਟਾਂਤ ਦੇ ਰਹੇ ਹੈ। ਜਿਸ ਤਰ੍ਹਾਂ ਹੋਰ ਧਾਤੂਆਂ 'ਚ ਥੋੜ੍ਹੀ ਜਿਹੀ ਬੂਟੀ ਸੁੱਟ ਦਈਏ, ਉਹ ਧਾਤੂਆਂ ਅਨੇਕ ਰੰਗਾਂ ਨੂੰ ਨਿਵਿਰਤ ਕਰਕੇ ਦੂਰ ਕਰਕੇ ਸੋਨੇ ਦਾ ਪ੍ਰਕਾਸ਼ ਕਰਦੀਆਂ,
ਕਣਕ ਪ੍ਰਕਾਸ਼ ਹੀ, ਅਨੇਕਾਂ ਵਰਨ ਮਿਟ ਜਾਂਦੇ ਆ, ਕਲੰਕ ਡਾਰੇ, ਮਤਲਬ ਕੋਈ ਬੂਟੀ ਡਾਰ ਦੇਵੇ ਅਤੇ ਅਨੇਕਾਂ ਵਰਨਾਂ ਨੂੰ ਮੇਟ ਕੇ ਉਹ ਫਿਰ ਕਣਕ ਪ੍ਰਕਾਸ਼ ਹੀ, ਸੋਨਾ ਹੀ ਪ੍ਰਗਟ ਹੋ ਜਾਂਦਾ। ਜੈਸੇ ਕੋਟ ਭਾਰ ਕਰ ਕਾਸ਼ਟ ਇਕੱਤਰ ਤਾਮ, ਰਾਂਚਕ ਹੀ ਆਂਚ ਦੇਤ ਭਸਮ ਉਦਾਸ। ਭਾਈ ਗੁਰਦਾਸ ਕਹਿੰਦੇ ਜਿਸ ਤਰ੍ਹਾਂ ਕਰੋੜਾਂ ਭਾਰ ਲੱਕੜੀ ਦੇ ਇਕੱਠੇ ਕਰਕੇ ਰੱਖ ਦਈਏ ਔਰ ਉਹਦੇ ਵਿੱਚ ਰਾਂਚਕ ਥੋੜ੍ਹੀ ਮਾਤਰ ਆਂਚ ਦੇਤ ਅੱਗ ਦੇ ਦਈਏ, ਅੱਗ ਪਾ ਦਿੱਤੀ ਜਾਏ, ਭਸਮ ਉਦਾਸ, ਸਾਰੀਆਂ ਲੱਕੜਾਂ ਸੜ ਕੇ ਸਵਾਹ ਹੋ ਕੇ ਉਦਾਸ ਉੱਡਦੀਆਂ, ਸਵਾਹ ਹੋ ਕੇ ਫਿਰ ਉੱਡਦੀਆਂ, ਉਦਾਸ ਉੱਡਦੀਆਂ। ਭਸਮ ਉਦਾਸ, ਉਦਾਸ ਸਵਾਹ ਹੋ ਕੇ ਉਦਾਸ ਜਿਹੀਆਂ ਜਾਪਦੀਆਂ, ਉਹ ਮੰਨ ਲਓ ਉਦਾਸ ਨਹੀਂ ਜਾਪਦੀਆਂ, ਸਵਾਹ ਹੀ ਬਣ ਗਈਆਂ। ਗੁਰ ਉਪਦੇਸ਼ ਉਰੰਤਰ ਪ੍ਰਵੇਸ਼ ਪਏ, ਜਨਮ ਮਰਨ ਦੁੱਖ ਦੁੱਖਨ ਵਿਨਾਸ। ਭਾਈ ਸਾਹਿਬ ਸਤਿਗੁਰਾਂ ਦਾ ਉਪਦੇਸ਼ ਹਿਰਦੇ ਦੇ ਅੰਦਰ ਪ੍ਰਵੇਸ਼ ਕਰ ਜਾਏ, ਲੱਗਣ, ਫਿਰ ਧਾਰਨ ਕਰਨੇ ਨੂੰ ਜੰਮਣ ਮਰਨ ਦਾ ਦੁੱਖ ਦੁੱਖਨ ਵਿਨਾਸ਼, ਦੂਸ਼ਣ ਜਿੰਨੇ ਨਾਸ ਹੋ ਜਾਂਦੇ। ਸਤਿਗੁਰਾਂ ਦਾ ਉਪਦੇਸ਼ ਜੇ ਹਿਰਦੇ 'ਚ ਪ੍ਰਵੇਸ਼ ਕਰ ਜਾਏ, ਟਿਕ ਜਾਏ, ਜੰਮਣ ਮਰਨ ਦੇਣ ਵਾਲੇ ਦੁੱਖ ਦੁੱਖਾਂ ਦਾ ਨਾਸ ਹੋ ਜਾਂਦਾ। ਇਹ ਰਲਨਕ ਔਲੇ ਸਾਰ ਗੰਧਕ ਪਾਰਾ ਅਤੇ ਤਾਂਬੇ ਦੇ ਮੇਰ ਤੋਂ ਬਣਦਾ ਇਹ, ਜਿਵੇਂ ਆ ਸੀ ਜੈਸੇ ਆਨ ਧਾਤਮ ਤਨਕ ਹੀ ਕਲੰਕ ਡਾਰੇ, ਇਹਨੂੰ ਕਲੰਕ ਕਲਨਕ ਵੀ ਕਹਿ ਦਿੰਦੇ ਆ, ਉਹ ਕਲਨਕ ਇੱਕ ਸੌ ਤੋਲੇ ਨੂੰ, ਇੱਕ ਸੌ ਤਾਂਬੇ ਨੂੰ ਸੋਨਾ ਕਰਦਾ। ਇਹ ਕਲਨਕ, ਕਲਨਕ ਕੀ ਹੈ, ਔਲੇ ਸਾਰ ਗੰਧਕ ਪਾਰਾ ਅਤੇ ਤਾਂਬੇ ਦੇ ਮੇਲ ਤੋਂ ਤਿਆਰ ਹੁੰਦਾ ਹੈ, ਸੰਨਿਆਸੀ ਲੋਕ ਜਾਣਦੇ। ਇੱਕ ਤੋਲਾ ਕਲਨਕ ਜਿਹੜਾ ਇੱਕ ਸੌ ਤੋਲੇ ਤਾਂਬੇ ਨੂੰ ਸੋਨਾ ਕਰਦਾ। ਕਲਨਕ ਦੀ ਜੁਨਤੀ ਜਿਹੜੀ ਇਹ ਪਾਰਗ ਸੰਗਤਾਂ ਦੇ ਵਿੱਚ ਬੜੀ ਲੰਮੀ ਚੌੜੀ ਲਿਖੀ ਹੈ, ਕਈ ਸ਼ੌਕੀਨ ਲੋਕ ਸੱਜਣ ਉੱਥੇ ਵੇਖਣਾ ਚਾਹੁੰਦੇ ਵੇਖ ਲੈਣ। ਪੰਜ ਮਨ ਕੱਚੇ ਵਜਨ ਦਾ ਇੱਕ ਭਾਰ ਹੁੰਦਾ ਆ, ਪੰਜ ਮਨ ਕੱਚੇ ਵਜਨ ਦਾ ਇੱਕ ਭਾਰ ਹੁੰਦਾ, ਜਿਵੇਂ ਕਹਿੰਦੇ ਚਾਲੀ ਗੰਜ ਜੋੜੇ ਸੀ ਉਹਨੂੰ, ਪਰ ਭਾਰ ਦਾ ਅਰਥ ਪੰਡ ਵੀ ਕੀਤਾ ਜਾਂਦਾ, ਕਿਤੇ ਕਿਤੇ ਖੋਤੇ ਵਜਨ ਦੇ, ਖੋਤੇ ਦੇ ਜਿਹੜਾ ਵਜਨ ਹੈ ਉਹਦਾ ਨਾਮ ਵੀ ਭਾਰ ਕਿਹਾ ਜਾਂਦਾ। ਉਹਨਾਂ ਨੂੰ ਰਸੈਣੀ ਕਹਿੰਦੇ ਜਿਹੜੇ ਆਪਣੇ ਤਾਂਬੇ ਨੂੰ ਸੋਨਾ ਬਣਾਉਂਦੇ ਆ, ਇਸ ਤਰ੍ਹਾਂ ਤਾਤਾਂ ਨੂੰ। ਜੈਸੀ ਅਨੀ ਬਾਨ ਰਹਿਤ ਟੂਟ ਦੇਹੀ ਵਿਖੇ ਚੁੰਬਕ ਦਿਖਾਏ ਤਤਕਾਲ ਨਿਕਸਤ ਹੈ। ਭਾਈ ਸਾਹਿਬ ਕਹਿੰਦੇ ਜਿਸ ਤਰ੍ਹਾਂ ਤੀਰ ਦੀ ਅਣੀ ਉਹ ਮੁਖੀ ਟੁੱਟ ਕੇ ਦੇਹ ਦੇ ਅੰਦਰ ਰਹਿ ਜਾਏ, ਤਾਂ ਫਿਰ ਜਿਹੜਾ ਚੁੰਬਕ ਚਮਕ ਪੱਥਰ ਵਿਖਾਉਣ ਨਾਲ ਉਹ ਟੁੱਟੀ ਹੋ ਲੋਹੇ ਦੀ ਕਣੀ ਕਣੀ ਜਿਹੜੀ ਹੁੰਦੀ ਹੈ ਉਹ ਸਰੀਰ ਤੋਂ ਬਾਹਰ ਤਤਕਾਲ ਸ਼ੀਘਰ ਝਟਪਟ ਨਿਕਲ ਆਉਂਦੀ ਹੈ। ਬਾਣ ਨਾਮ ਤੀਰ ਦਾ ਅਣੀ ਮੁੱਖ ਜਿਹੜਾ ਉਹਦਾ ਟੁੱਟ ਕੇ ਨਿਕਸਤ ਨਿਕਲ ਆਉਂਦੀ ਹੈ। ਜੈਸੇ ਜੋਕ ਤੋਬਰੀ ਲਗਾਈ ਹੈ ਤਰੋਗੀ ਤਨ, ਐਚ ਦੇ ਤਰੁਦਰ ਬ੍ਰਿਥਾ ਸ਼ਰਮ ਖਸਤ ਹੈ। ਭਾਈ ਸਿੰਘਾਂ ਦੇ ਜਿਸ ਪ੍ਰਕਾਰ ਕੋਈ ਮਨੁੱਖ ਰੋਗੀ ਹੈ ਉਹਦੇ ਪੁਰਸ਼ ਦੇ ਸਰੀਰ ਨੂੰ ਜੋਕ ਲਾ ਦਈਏ ਤਾਂ ਉਹ ਤੁੰਬੀ ਜਿਹੜੀ ਹੈ ਹਵਾ ਨੂੰ ਅਤੇ ਜੋਕ ਲਹੂ ਨੂੰ ਖਿੱਚ ਲੈਂਦੀ ਹੈ, ਉਹ ਜਿਹੜਾ ਗੰਦਾ ਖੂਨ ਉਹਨੂੰ ਖਿੱਚ ਲੈਂਦੀ ਹੈ।
ਜਿਸ ਕਰਕੇ ਰੋਗੀ ਦਾ ਜਿਹੜਾ ਰੋਗ ਅਤੇ ਕਸ਼ਟ ਹੈ ਉਹਨੂੰ ਨਾਸ ਕਰ ਦਿੰਦੀ ਹੈ। ਜੈਸੇ ਜੋਕ ਤੋਬਰੀ ਲਗਾਈਅਤ ਰੋਗੀ, ਰੋਗੀ ਨੂੰ ਲਗਾਈ ਜਾਏ ਤਨ ਐਂਚ ਲੇਤ ਰੁਦਰ, ਸਰੀਰ ਦਾ ਗੰਦਾ ਰੁਦਰ ਖੂਨ ਐਂਚ ਖਿੱਚ ਲੈਂਦੀ ਹੈ। ਬ੍ਰੇਥਾ ਸ਼੍ਰਮ ਖਸਤ ਹੈ, ਜਿਸ ਕਰਕੇ ਬ੍ਰੇਥਾ ਉਹ ਜਿਹੜੀ ਪੀੜਾ ਰੋਗੀ ਦਾ ਰੋਗ ਆ ਅਤੇ ਕਸ਼ਟ ਆ ਉਹਨੂੰ ਖਸਤ ਹੈ ਮੈਨੇ ਨਾਸ ਕਰ ਦਿੰਦੀ ਹੈ। ਪੁਰਾਣੇ ਸਮੇਂ ਲਾਉਂਦੇ ਸੀ ਜੋਕਾਂ ਅਤੇ ਸਿੰਗੀਆਂ ਲਵਾਈਏ, ਉਹ ਲੋਕ ਨੂੰ ਚੁੰਘ ਕੇ ਪੀੜਾ ਦੇ ਦੁੱਖ ਨੂੰ ਦੂਰ ਕਰਦੀਆਂ। ਬ੍ਰਿਥਾ ਸ਼੍ਰਮ ਖਸਤ ਹੈ, ਬ੍ਰਿਸਤਾ ਰੋਗੀ ਦਾ ਰੋਗ ਸ੍ਰਮ ਜਿਹੜਾ ਕਸ਼ਟ ਆ ਖਸਤ ਮੈਨੂੰ ਨਾਸ ਕਰ ਦਿੰਦੀ ਹਾਂ। ਜੈਸੇ ਜੁਬਤਨ ਪ੍ਰਤ ਮਰਦਨ ਕਰੈ, ਦਾਈ ਗਰਭ ਸਤੰਬਨ ਹੋਏ ਪੀੜਾ ਨਾਲ ਗ੍ਰਸਤ ਹੈ। ਭਾਈ ਸਾਹਿਬ ਦੱਸਦੇ ਜਿਸ ਪ੍ਰਕਾਰ ਜਿਸ ਤਰ੍ਹਾਂ ਜੁਬਤਨ ਜੁਬਤੀਆਂ ਕੌਣ ਇਸਤਰੀਆਂ ਨੂੰ ਗਰਭ ਦੀ ਹਾਲਤ ਵਿੱਚ ਕਈ ਵਾਰੀ ਦਰਦ ਵਗੈਰਾ ਹੋਣ ਲੱਗ ਜਾਂਦਾ ਹੈ ਅਤੇ ਦਾਈ ਜਿਹੜੀ ਹੈ ਗਰਭ ਸਤੰਬਨ ਉਹਦੇ ਧਰ ਨਾਦਕ ਨੂੰ ਮਲਦੀ ਹੈ, ਜਿਸ ਕਰਕੇ ਗਰਭ ਸਤੰਬਨ ਹੋ ਜਾਂਦਾ ਰੁਕ ਜਾਂਦਾ ਅਤੇ ਜਿਹੜੀ ਪੀੜਾ ਨਾ ਗ੍ਰਸਤ ਹੈ ਉਹ ਪੀੜ ਨੂੰ ਦੁੱਖ ਨਹੀਂ ਦਿੰਦੀ, ਗ੍ਰਸਦੀ ਨਹੀਂ, ਪਕੜਦੀ ਨਹੀਂ। ਜੈਸੇ ਜੁਬਤਨ ਭਾਵੇਂ ਮਰਦਨ ਕਰੇ ਦਾਈ, ਦਾਈ ਮਲਦੀ ਹੈ। ਇਸਤਰੀਆਂ ਦੇ ਤਾਂ ਹੀ ਦਾਈ ਮਰਨਾ ਕਰਦੀ ਹੈ ਤਾਂ ਗਰਭ ਆਪਣੀ ਜਗ੍ਹਾ ਖੜੋ ਜਾਂਦਾ, ਸਤੰਬਰ ਮਹੀਨੇ ਖੜੋ ਜਾਂਦਾ, ਪੀੜਾ ਨਹੀਂ ਹੁੰਦੀ। ਤੈਸੇ ਪੰਚੋ ਦੂਤ ਭੂਤ ਬੇਭਰਮ ਹੋਏ ਭਾਗ ਜਾਤ, ਸਤਿਗੁਰ ਮੰਤ ਜੰਤ ਰਸਨਾ ਰਸਤ ਹੈ। ਭਾਈ ਸਾਹਿਬ ਕਹਿੰਦੇ ਇਸੇ ਤਰ੍ਹਾਂ ਹੀ ਇਹ ਜਿਹੜੇ ਕਾਮ ਕ੍ਰੋਧ ਮੋਹਕਾਰ ਪੰਜਾਂ ਦੂਤਾਂ ਰੂਪੀ ਭੂਤ ਨੇ ਆ, ਬੇਭਰਮ ਹੋਏ, ਬੇਭਰਮ ਹੋਏ ਮੈਨੇ ਘਾਬਰੇ ਹੋਏ, ਘਬਰਾਏ ਹੋਏ ਭੱਜ ਜਾਂਦੇ ਆ। ਔਰ ਜਦੋਂ ਪੁਰਸ਼ ਸਤਿਗੁਰੂ ਗਰੀਬ ਨਿਵਾਜ ਦੇ ਮੰਤਰ ਨੂੰ ਰਸਨਾ ਨਾ ਰਸਤ ਹੈ, ਰਸਨ ਨਾਲ ਰਸਤ ਮੈਨੇ ਰਸਦਾ ਆ, ਭਾਵ ਕੀ ਹੈ ਜਦੋਂ ਪੁਰਸ਼ ਗੁਰੂ ਦੇ ਮੰਤਰ ਦਾ ਰਸ ਜੀਭ ਨਾਲ ਚੱਖਦਾ, ਰਸ ਤਾਂ ਮੈਨੇ ਉਸ ਰਸ ਨੂੰ ਚੱਖਣਾ। ਪੰਜੇ ਦੂਤ ਆਪਣੇ ਆਪ ਘਾਬਰ ਕੇ ਦੌੜ ਜਾਂਦੇ ਆ। ਜਦੋਂ ਕੋਈ ਵੀ ਪੁਰਸ਼ ਸਤਿਗੁਰਾਂ ਦੇ ਸਤਨਾਮ ਮੰਤਰ ਦਾ ਜਾਪ ਜਿਹੜਾ ਪ੍ਰੇਮ ਨਾਲ ਕਰਦੇ ਆ, ਭਾਵ ਜੀਵਨਾਂ ਜਪਦੇ ਆ, ਉਹਨਾਂ ਜੀਵਾਂ ਨੂੰ ਦੁੱਖ ਦੇਣ ਵਾਲੇ ਪੰਜੇ ਜਿਹੜੇ ਚੁਗਲਖੋਰ ਭੂਤ ਨੇ ਆ ਉਹ ਭੌਂਦੂ ਹੋ ਕੇ ਭੱਜ ਜਾਂਦੇ ਆ। ਜੈਸੇ ਤੋ ਸਫਲ ਬਨ ਵਿਖੇ ਵਰਖਾ ਬਿਬਦ, ਜਾਕੋ ਫਲ ਮਿੱਠੋ ਖਾਗ ਤਾਪੈ ਜਲ ਜਾਤ। ਭਾਈ ਸਾਹਿਬ ਕਹਿੰਦੇ ਜਿਸ ਪ੍ਰਕਾਰ ਫਲਾਂ ਵਾਲੇ ਜੰਗਲ ਵਿੱਚ ਅਨੇਕਾਂ ਤਰ੍ਹਾਂ ਦੇ ਪੌਦੇ ਦਰੱਖਤ ਹੁੰਦੇ ਆ, ਪਰ ਜਿਸ ਦੇ ਫਲ ਮਿੱਠੇ ਹੁੰਦੇ ਆ ਪੰਛੀ ਉਸੇ ਦਰੱਖਤ 'ਤੇ ਚਲੇ ਜਾਂਦੇ ਆ।
जैसे पर्वत पे देखिए पखान भौ जामे तो हीरा खोजी खोज खनवारा ललचात न। जैसे पर्वत बिखै देखिए पखान बहु जामे तो हीरा खोजी खोज खनवारा ललच। भाई साहब कहते जिस तरह जिस प्रकार पहाड़ विच बहुत तरह के पत्थर देखे जाते, पखान नाम पत्थर का, पर्वतां बिखे पर्वतां च जामे तो हीरा जिदे विच हीरा हुंदा खोजी खोज खोजी खोज दे खनवारा ललचात नू। खनवारा जड़ा खोजी खनवारा खोदण कढ़ण वाला उनू खोजण दा ही लालच करदा। जैसे तो जलद मद मस्त अनेक जंत मुक्ता अमोल जामे हंस खोज खात है। जिस तरह समुंदर च अनेक जीव जंतु वसदे है पर जिदे च अमोलक मोती हुंदा हंस उसे नूं चुण चुण के खांदा। मद मस्त जिमें जंगल बहुत तरह के विविध मैंने बहुत तरह के वृक्ष फलों वाले होंगे पर जिस दरख्त का फल मिठा होंगे पंछी उड़ के उदे ते बहिंदे है। पहाड़ विच बहुत तरह के पत्थर देखी दे है पर जिस विच हीरे का खोज मिले उत्थे खाण पुटन वाला लुभाए मन हो जाता। समुंदर विच बहुत जीव रहिंदे है पर जिस विच मोती अमोलक हुंदे है उसे नूं लभ के हंस उत्थों मोती खांदे है। जल मद जैसे तो जल मद बस्त अनंत जत इत्थे मस्त की जगह बस्त चाहिदा। जैसे तो जलद मद समुंदर दे विच बस्त अनेक जंत अनेक जंत बसदे मुक्ता अमोल जामे हंस खोज खात है। अमोलक मोतियां नूं हंस खोज के खांदे। तैसे गुरचरण सरन है असंख सिख जामे गुर ज्ञान तां ही लोक लपटात है। इस तरह गुरु महाराज दे चरण सरन विच अनेकां ही सिख है पर जिस विच सतगुरु दा ज्ञान है लोग उसे दे चरणां नाल लिपटदे है। उहदे चरणी लोग जाके पैंदे है ते कई देख देख साड़ करदे है वो देखदे नहीं साडे च तो गुण है नहीं। जैसे सस जोत होत पूर्ण प्रकाश दास चितवत चकत्र चकोर ध्यान धारे। भाई साहब कहिंदे जिस प्रकार चंद्रमा की जोत दस असी मैंने चंद्रमा की जोत का होत पूर्ण प्रकाश पूरा प्रकाश हुंदा है तां जिहड़ा चकोर है तास मैंने उस नूं वेखदा ही चकोर हैरान हो के सदा ध्यान धार लैंदा अथवा पुन्या दे चंद्रमा का ही चकोर ध्यान धरदा। चित विच चक्रत चकोर चकोर चक्रत मैंने हैरान हो के ध्यान धार ही पुन्या दे चंद्रमा का ध्यान करदा। जैसे अंधकार विखे दीप ही दीप्त देख अनक पतंग ओत पोत हुए गुंजार ही। भाई गुरदास साहब कहिंदे जिस तरह हनेरे विच दीवे नूं प्रकाश करदा देख के दीप ही दीप्त देख दीवे नूं बलदा देख के दीप ही दीप्त बलदा देख के अनक पतंग ओत पोत हुए गुंजार ही। फिर पतंगे अनेकां इधरों उधरों आ के उते तो गुंजार मैंने कुरबान हो जाते हैं। गुंजार ही ओत पोत है गुजार ही अनेकां पतंगे अपना आप अर्पण करके सड़ जाते
ਤਾਣੇ ਪੇਟੇ ਵਾਂਗੂ ਦੀਵੇ ਨਾਲ ਮਿਲ ਜਾਂਦੇ ਆ। ਜੇ ਗੁਜ਼ਾਰ ਕਰੀਏ ਭਾਵ ਆਪਣਾ ਆਪ ਅਰਪਣ ਕਰਕੇ, ਜਾਂ ਗੁੰਜਾਰ ਗੂੰਜਾਂ ਪਾਉਂਦੇ ਉਹਦੇ 'ਤੇ ਆਪਣਾ ਆਪ ਕੁਰਬਾਨ ਕਰ ਦਿੰਦੇ ਆ। ਜੈਸੇ ਮਿਸ਼ਟਾਨ ਪਾਨ ਜਾਨ ਕਾਜ ਭਾਂਜਨ ਰੱਖਦੀ ਚੀਟੀ ਕੋਟ ਲੁਭ ਲੁਭ ਤਵਨ। ਭਾਈ ਕਹਿੰਦੇ ਜਿਸ ਤਰ੍ਹਾਂ ਮਿੱਠੇ ਖਾਣ ਪੀਣ ਦੇ ਜਿੰਨੇ ਵੀ ਪਦਾਰਥ ਹੈ, ਉਹਨਾਂ ਪਦਾਰਥਾਂ ਨੂੰ ਕੰਮ ਦੀ ਵਸਤੂ ਜਾਣ ਕੇ, ਜੈਸੇ ਮਿਸ਼ਟਾਨ ਪਾਨ ਜਾਨ ਕਾਜ ਭਾਂਜਨ, ਜਿਵੇਂ ਮਿਸ਼ਟਾਨ ਮਿੱਠੇ ਖਾਣ ਪੀਣ ਦੇ ਪਦਾਰਥਾਂ ਨੂੰ ਕੰਮ ਦੀ ਵਸਤੂ ਜਾਣ ਕੇ, ਕਾਜ ਜਾਣ ਕਾਜ ਕੰਮ ਦੀ ਵਸਤੂ ਜਾਣ ਕੇ, ਭਾਂਜਨਵੇਂ ਰੱਖਦੇ ਹੀ ਭਾਂਡਿਆਂ 'ਚ ਲੁਕੋ ਕੇ ਰੱਖਦੇ ਆ। ਚੀਟੀ ਕੋਟ ਲੋਭ ਲੋਭ ਤਾਂ ਭਾਰੀ, ਚੀਟੀਆਂ ਜਿਹੜੀਆਂ ਕੀੜੀਆਂ, ਕਰੋੜਾਂ ਕੀੜੀਆਂ ਲੱਭਦੀਆਂ, ਲੁਭਤ ਅਪਾਰੀ ਲੋਭੀਆਂ ਇਕੱਠੀਆਂ ਹੁੰਦੀਆਂ ਅਪਾਰ ਬਿਆਨ ਦੀ, ਲੋਭ ਲੁਭਤ ਲੋਭ ਦੀਆਂ ਲੋਭ ਲੁਭਾਏਮਾਨ ਹੋਈਆਂ ਇਕੱਠੀਆਂ ਹੋ ਜਾਂਦੀਆਂ। ਤੈਸੇ ਪਰਮ ਨਿਧਾਨ ਗੁਰ ਗਿਆਨ ਪ੍ਰਵਾਨ ਜਾਵੇਂ ਸਗਲ ਸੰਸਾਰ ਤਾਸ ਚਰਨ ਨਮਸਕਾਰ। ਇਸ ਤਰ੍ਹਾਂ ਪਰਮ ਨਿਧਾਨ ਰੂਪ ਖਜ਼ਾਨਾ ਰੂਪ ਸਤਿਗੁਰੂ ਦੇ ਗਿਆਨ ਜਿਹਦੇ ਹਿਰਦੇ 'ਚ ਸਾਰਾ ਸੰਸਾਰ ਸਾਰਾ ਵਿਸ਼ਵ ਉਹ ਸਿੱਖ ਦੇ ਪੈਰਾਂ ਉੱਤੇ ਨਮਸਕਾਰਾਂ ਕਰਦਾ। ਤਾਸ ਮੈਨੇ ਤਿਸ ਦੇ ਜੇਤੇ ਫੂਲ ਫੂਲੇ ਤੇਤੇ ਫਲ ਨਾ ਲੱਗੇ ਦੁਰਮ ਲਾਗਤ ਜਿਤੇਕ ਪਰਪੱਕ ਨਾ ਸਕਲ ਹੈ। ਭਾਈ ਗੁਰਦਾਸ ਕਹਿੰਦੇ ਜਿਸ ਤਰ੍ਹਾਂ ਜਿੰਨੇ ਕੁ ਫਲ ਦਰੱਖਤ ਨੂੰ ਫੁੱਲ ਗਏ ਆ, ਫੁੱਲ ਜਿੰਨੇ ਲੱਗਦੇ ਉਨੇ ਫਲ ਨਹੀਂ ਲੱਗਦੇ, ਔਰ ਜਿੰਨੇ ਕੁ ਫਲ ਲੱਗਦੇ ਆ ਉਹ ਸਾਰੇ ਉਨੇ ਕੁ ਸਾਰੇ ਪੱਕਦੇ ਨਹੀਂ, ਕਈ ਤਾਂ ਜਾਨਵਰ ਵਿੱਚ ਹੀ ਟੁੱਕ ਜਾਂਦੇ ਆ, ਵੱਢ ਜਾਂਦੇ ਆ, ਪੱਕ ਕੇ ਸਿਰੇ ਬਿਰਲੇ ਚੜ੍ਹਦੇ ਆ। ਜੇਤੇ ਸੁੱਤ ਜਨਮਤ ਜੀਅਤ ਰਹੇ ਨਾ ਤੇਤੇ ਜੀਅਤ ਹੈ ਜੇਤੇ ਤੇਤੇ ਕੁੱਲ ਨਾ ਕਮਲ ਹੈ। ਭਾਈ ਸਾਹਿਬ ਕਹਿੰਦੇ ਜਿਸ ਤਰ੍ਹਾਂ ਜਿੰਨੇ ਕੁ ਮਾਤਾ ਸ਼੍ਰੀ ਨੂੰ ਪੁੱਤਰ ਜੰਮਦੇ ਆ ਉਹ ਸਾਰੇ ਜਿਉਂਦੇ ਨਹੀਂ ਰਹਿੰਦੇ, ਕਈ ਤਾਂ ਵਿੱਚ ਹੇਠਰਾਹ ਦੀਆਂ ਬਿਮਾਰੀਆਂ ਨਾਲ ਖਤਮ ਹੋ ਜਾਂਦੇ। ਭਾਈ ਸਾਹਿਬ ਜੇਤੇ ਕੇਤੇ ਕੁੱਲ ਨਾ ਕਮਲ ਹੈ, ਜਿੰਨੇ ਜਿੰਨੇ ਕਿੰਨੇ ਜਿਉਂਦੇ ਆ ਉਹ ਸਾਰੇ ਕੁੱਲ ਦਾ ਕਮਲ ਨਹੀਂ ਹੁੰਦੇ, ਅਥਵਾ ਸਾਰੇ ਪੁੱਤ ਕੁੱਲ ਦਾ ਨਾਮ ਉਜਲਾ ਪ੍ਰਕਾਸ਼ ਕਰਨ ਵਾਲੇ ਨਹੀਂ ਹੁੰਦੇ, ਕੁੱਲ ਦੀ ਮਹਿਮਾ ਨੂੰ ਵਧਾਉਣ ਵਾਲੇ ਨਹੀਂ ਹੁੰਦੇ, ਕਮਲ ਵਾਂਗ ਕੁੱਲ ਦੀ ਸੁਗੰਧੀ ਨੂੰ ਖਡਾਉਣ ਵਾਲੇ ਨਹੀਂ ਹੁੰਦੇ। ਦਲ ਮਿਲ ਜਾਤ ਜੇ ਤੇ ਸੁਪੱਟ ਨਾ ਹੋਏ ਤੇਤੇ ਜੇਤਕ ਸੁਪੱਟ ਜੂਝ ਮਰਤ ਨਾ ਥਲ ਹੈ। ਅੱਗੇ ਦਿਸ਼ਟਾਂਤ ਦਿੰਦੇ ਆ ਜਿਸ ਪ੍ਰਕਾਰ ਜਿੰਨੇ ਕੁ ਸਿਪਾਹੀ ਫੌਜ ਸੁਪੱਟਵੇਂ ਨੇ ਸੂਰਮੇ ਇਕੱਠੇ ਹੋ ਜਾਂਦੇ ਆ, ਇਕੱਠੇ ਹੋ ਕੇ ਜਾਂਦੇ ਆ, ਦਲ ਮਿਲ ਫੌਜ ਨਾ ਮਿਲ ਜਾਤ ਜੇਤੇ ਸੁਪੱਟ ਨਾ ਹੋਏ ਤੇਤੇ, ਦਲ ਮੈਨੇ ਫੌਜ ਵਿੱਚ ਮਿਲ ਕੇ ਬਹੁਤ ਸੱਟ ਸੂਰੇ ਜਾਂਦੇ ਆ ਉਹ ਸਾਰੇ ਸੂਰਮੇ ਨਹੀਂ ਹੁੰਦੇ। ਦਲ ਮਿਲ ਜਾਤ ਜੇਤੇ ਸੁਪੱਟ ਨਾ ਹੋਏ ਤੇਤੇ ਉਤਨੇ ਸੂਰਮੇ ਨਹੀਂ ਹੁੰਦੇ, ਸੁਪੱਟ ਸੂਰਮੇ ਦਲ ਫੌਜ ਜੇ ਤੱਕ ਸੁਪੱਟ ਜੂਝ ਮਰਤ ਨਾ ਥਲ ਹੈ। ਭਾਈ ਸਾਹਿਬ ਕਹਿੰਦੇ ਜਿੰਨੇ ਸੂਰਮੇ ਹੁੰਦੇ ਉਹ ਸਾਰੇ ਰਣਭੂਮੀ 'ਚ ਲੜ ਕੇ ਥਲ ਮੈਨੇ ਰਣਭੂਮੀ ਮਰ ਜੂਝ ਮਰਦ ਉਹ ਜੂਝ ਕੇ ਮਰਦੇ ਨਹੀਂ ਭਾਵ ਸ਼ਹੀਦ ਨਹੀਂ ਹੁੰਦੇ, ਜੂਝ ਮਰਦ ਲੜ ਕੇ ਸ਼ਹੀਦ ਨਹੀਂ ਹੁੰਦੇ। ਆਰਸੀ ਜੁਗਤ ਗੁਰਸਿੱਖ ਸਭ ਹੀ ਕਹਾਵੇ ਪਾਵਕ ਪ੍ਰਕਾਸ਼ ਪੈ ਬਿਰਲੇ ਅਚਲ ਹੈ। ਹੁਣ ਇਸ ਤਰ੍ਹਾਂ ਬੜਾ ਸੁੰਦਰ ਦ੍ਰਿਸ਼ਟਾਂਤ ਦਿੱਤਾ, ਇਸੇ ਤਰ੍ਹਾਂ ਕਹਿੰਦੇ ਆਰਸੀ ਦੀ ਜੁਗਤੀ ਵਰਗੇ ਤਾਂ ਸਾਰੇ ਆਪਣੇ ਆਪ ਨੂੰ ਗੁਰਸਿੱਖ ਹੁੰਦੇ ਆ, ਪਰ ਅੱਜ ਦੇ ਪ੍ਰਕਾਸ਼ ਵੇਲੇ ਕੋਈ ਬਿਰਲੇ ਸਥਿਰ ਰਹਿੰਦੇ ਅਥਵਾ ਹੱਥ ਵਿੱਚ ਪਈ ਆਰਸੀ
ਸ਼ੀਸ਼ੇ ਵਾਲੀ ਮੁੰਦਰੀ ਵਰਗੇ। ਦਿਸਣ ਨੂੰ ਤਾਂ ਸਾਰੇ ਸਿੱਖ ਸੋਹਣੇ ਸੋਹਣੇ ਆ, ਜਿਵੇਂ ਆਰਸੀ ਦਾ ਸ਼ੀਸ਼ਾ ਅੱਗ ਦੇ ਸੇਕ ਨਾਲ ਝਟਪਟ ਤਿੜਕ ਜਾਂਦਾ। ਇਸ ਤਰ੍ਹਾਂ ਗੁਰੂ ਜੀ ਦੇ ਕ੍ਰੋਧ ਦੀ ਅਗਨੀ ਦੇ ਸਮੇਂ ਵਿੱਚ ਸਾਬਤ ਰਹਿਣ ਵਾਲੇ ਕੋਈ ਬਿਰਲੇ ਸਿੱਖ ਆ। ਆਰਸੀ ਜੁਗਤ ਗੁਰਸਿੱਖ ਸਭ ਹੀ ਕਹਾਵੇ। ਆਰਸੀ ਦੀ ਜੁਗਤੀ ਵਰਗੇ ਤਾਂ ਸਾਰੇ ਸਿੱਖ ਹੁੰਦੇ, ਭਾਵਕ ਪ੍ਰਕਾਸ਼ ਪਏ ਬਿਰਲੇ, ਜਿਵੇਂ ਅੱਗ ਦੇ ਸੇਕ ਨਾਲ ਸ਼ੀਸ਼ਾ ਤਿੜਕ ਜਾਂਦਾ। ਇਸ ਤਰ੍ਹਾਂ ਜਦੋਂ ਮਹਾਰਾਜ ਕਸੋਟੀ ਲਾਉਂਦੇ ਆ ਤਾਂ ਬਿਰਲੇ ਹੀ ਅਚਲ ਰਹਿੰਦੇ ਆ। ਬਿਰਲੇ ਫਿਰ ਉੱਥੇ ਖਾਂਗੇ ਅੰਦਰ ਸਾਬਤੇ ਸੇ ਬਿਰਲੇ ਬੰਦੇ। ਜੈਸੇ ਇਹੀ ਅਗਨ ਕੋ ਬਾਲਕ ਬਲੋਕ ਸਾਵੇਂ ਗਹਿ ਗਹਿ ਰਾਖੇ ਮਾਤਾ ਸੁਤ ਬਿਲਾਤ। ਜਿਸ ਤਰ੍ਹਾਂ ਸੱਪ ਅਤੇ ਅੱਗ ਨੂੰ ਵੇਖ ਕੇ ਜਿਹੜਾ ਬੱਚਾ ਇਹਨਾਂ ਨੂੰ ਫੜਨ ਲਈ ਦੌੜਦਾ ਹੈ, ਜੈਸੇ ਅਹੀ ਅਹੀ ਮੈਨੇ ਸੱਪ ਅੰਗਨ ਕੋ ਅੱਗ ਨੂੰ ਬਾਲਕ ਬਲੋਕ ਸਾਂਭੇ, ਬਾਲਕ ਜਿਹੜਾ ਬਲੋਕ ਦੇਖ ਕੇ ਸਾਂਭੇ ਇਹਨਾਂ ਦੇ ਫੜਨ ਨੂੰ ਦੌੜਦਾ ਹੈ। ਕਿੰਨੇ ਸੁੰਦਰ ਸਥਾਨ ਹੈ ਵੀ ਜਿਵੇਂ ਪਰਮ ਦਾਨ ਖਜ਼ਾਨੇ ਰੂਪ ਗੁਰੂ ਦੇ ਗਿਆਨ ਨੂੰ ਪ੍ਰਵਾਨ ਜਾਮੇ, ਜਿਨ੍ਹਾਂ ਨੇ ਪ੍ਰਵਾਨ ਕਰ ਲਿਆ ਗੁਰਾਂ ਦੇ ਗਿਆਨ ਦਾ ਚੰਗਾ ਭੰਡਾਰ ਪ੍ਰਵਾਨ ਨਹੀਂ ਕਿਹਾ। ਸਕਲ ਸਨਾਤ ਚੰਦ ਸਾਰਾ ਸਾਨੂੰ ਚਰਨਾਂ 'ਤੇ ਜੁਹਾਰ ਨਮਸਕਾਰਾਂ ਕਰਦਾ। ਕਿੰਨੇ ਸੋਹਣੇ ਸੋਹਣੇ ਦ੍ਰਿਸ਼ਟਾਂਤ ਹੈ। ਭਾਈ ਸਾਹਿਬ ਹੁਣ ਹੋਰ ਦ੍ਰਿਸ਼ਟਾਂਤ ਦਿੰਦੇ ਆ। ਜੈਸੇ ਆਹੇ ਅਗਨ ਕੋ ਬਾਲਕ ਬਲੋਕਤਾ ਵੈ ਗਹਿ ਗਹਿ ਰਾਖੈ ਮਾਤਾ ਸੁਤ ਬਿਲ ਲਾਤ ਹੈ। ਮਾਤਾ ਸੁਤ ਬਿਲ ਲਾਤ ਹੈ। ਭਾਈ ਸਾਹਿਬ ਕਹਿੰਦੇ ਆ ਬਲੋਕ ਧਾਵੈ ਪਾਠ ਚਾਹੀਦਾ, ਇੱਥੇ ਸਾਵੇਂ ਪਾਠ ਗਲਤ ਆ। ਜੈਸੇ ਅਹੀ ਅਗਨ ਕੋ ਬਾਲਕ ਬਲੋਕ ਧਾਵੈ, ਬਲੋਕ ਮੈਨੇ ਦੇਖ ਕੇ ਧਾਵੇ ਦੌੜਦਾ, ਗਹਿ ਗਹਿ ਰਾਖੇ ਪਰ ਮਾਂ ਜਿਹੜੀ ਉਹਨੂੰ ਗਹਿ ਗਹਿ ਫੜ ਫੜ ਕੇ ਰੱਖਦੀ ਹੈ। ਮਾਤਾ ਸੁੱਤ ਬਿਲਾਤ, ਮਾਂ ਦਾ ਪੁੱਤ ਜਿਹੜਾ ਬਰਲਾਤ ਉਹ ਅੱਗ ਅਤੇ ਸੱਪ ਨੂੰ ਫੜਨ ਲਈ ਰੋਂਦਾ ਆ। ਬ੍ਰੇਥਾਵੰਤ ਜੈਸੇ ਚਾਹਤ ਅਖਾਦ ਅਖਾਦ ਯਤਨ ਕਹਿ ਵੈਦ ਯੁਗਵਤ ਨਾ ਸੁਹਾਤ ਹੈ। ਜਿਸ ਪ੍ਰਕਾਰ ਜਿਹੜਾ ਬ੍ਰੇਥਾਵੰਤ ਰੋਗੀ ਪੁਰਸ਼ ਨਾ ਖਾਣ ਵਾਲੇ ਪਦਾਰਥਾਂ ਨੂੰ ਖਾਣੇ ਖਾ ਲੈਣੇ, ਅਖਾਦ ਅਖਾਦ, ਅਖਾਦ ਮੈਨੇ ਨਾ ਖਾਣ ਵਾਲੇ, ਖਾਦ ਖਾਣ ਦਾ ਖਾਣਾ ਚਾਹੁੰਦਾ। ਯਤਨ ਕਹਿ ਵੈਦ ਯੋਗਵਤ ਨਾ ਸੁਹਾਤ ਹੈ। ਬਿਮਾਰ ਆਦਮੀ ਪਦ ਪਹਿਜੀ ਕਰਨੀ ਚਾਹੁੰਦਾ ਲੇਕਿਨ ਵੈਦ ਯਤਨ ਕਰਕੇ ਉਹਨੂੰ ਰੋਕਦਾ ਅਤੇ ਬਿਮਾਰ ਨੂੰ ਵੈਦ ਦੀ ਯੋਗਵਤ ਯੋਗਤਾ ਜਿਹੜੀ ਆ ਉਹਨੂੰ ਚੰਗੀ ਨਹੀਂ ਲੱਗਦੀ ਕਿ ਮੈਨੂੰ ਐਵੇਂ ਹੀ ਰੋਕੀ ਜਾਂਦਾ, ਸੁਹਾਤ ਮੈਨੇ ਨਹੀਂ ਸੁਣਦੀ, ਚੰਗੀ ਨਹੀਂ ਲੱਗਦੀ। ਜੈਸ ਇਸੇ ਤਰ੍ਹਾਂ ਗੁਰੂ ਜਦੋਂ ਸਿੱਖਿਆ ਦਿੰਦੇ ਆ, ਕਈ ਵਾਰੀ ਸਿੱਖ ਤਕਲੀਫ ਮੰਨਦਾ ਮੈਨੂੰ ਇਉਂ ਕਿਉਂ ਰੋਕਦੇ ਟੋਕਦੇ, ਪਰ ਉਹਨਾਂ ਨੂੰ ਪਤਾ ਪੀ ਦੇਣਾ ਇਹਦੀਆਂ ਬਿਮਾਰੀਆਂ ਦੂਰ ਹੋਣੀਆਂ। ਜੈਸੇ ਪੰਥ ਪੰਥ ਵਿਵੇਕੈ ਨਾ ਬੂਝੈ ਅੰਧ ਕਰ ਗਏ ਅਟਪਟੀ ਚਾਲ ਚੱਲਿਓ ਜਾ। ਜਿਸ ਤਰ੍ਹਾਂ ਭਾਈ ਸਾਹਿਬ ਕਹਿੰਦੇ ਰਾਹ ਕੁਰਾਹ ਦਾ ਵਿਚਾਰ ਜਿਹੜਾ ਸੂਰਮਨ ਸਿੰਘ ਨੇਤਰਾਂ ਤੋਂ ਹੀਣਾ ਪੁਰਸ਼ ਨੂੰ ਮਲੂਮ ਨਹੀਂ ਹੁੰਦਾ। ਬੂਝੈ ਅੰਧ ਜੈਸੇ ਪੰਥ ਪੰਥ, ਚੰਗਾ ਅਤੇ ਮਾੜਾ ਰਾਹ ਖੁਰਾ ਵਿਵੇਕੈ ਨਾ ਬੂਝੈ ਅੰਧ
ਉਹ ਵਿਚਾਰ ਜਿਹੜਾ ਨੇਤਰਾਂ ਤੋਂ ਹੀਣਾ ਪੁਰਸ਼ ਨੂੰ ਮਲੂਮ ਨਹੀਂ ਹੁੰਦਾ। ਕਰ ਗਏ ਅਟਪਟੀ ਚਾਲ ਚਲਿਓ ਜਾਤ, ਪਰ ਉਹ ਹੱਥ ਵਿੱਚ ਸੋਟੀ ਫੜੀ ਅਟਪਟੀ ਚਾਲ ਨਾਲ ਤੁਰਿਆ ਹੀ ਜਾਂਦਾ। ਅਟਪਟੀ ਚਾਲ ਉਹਦੇ ਨਾਲ ਵਿਚਾਰ ਕੇ ਚੰਗੇ ਮਾੜੇ ਰਸਤੇ ਨੂੰ ਵਿਚਾਰ ਕੇ ਨਹੀਂ ਪੁੱਛਦਾ, ਔਰ ਜੇ ਹੱਥ ਵੀ ਫੜੀਏ ਤਾਂ ਵੀ ਅਟਪਟੀ ਮੈਨੇ ਬਿੰਗੀ ਚਾਲ ਹੀ ਚੱਲਦਾ। ਪੈਸੇ ਕਾਮਨਾ ਕਰਤ ਕਨ ਕੋ ਕਾਮਨੀ ਕੀ ਰਾਖੇ ਨਿਰਲੇਪ ਗੁਰ ਸਿੱਖ ਉਕਲੌਤ। ਉਸੇ ਪ੍ਰਕਾਰ ਸਿੱਖ ਜਿਹੜਾ ਕਣਕ ਸੋਨਾ ਕਾਮਨੀ ਇਸਤਰੀ ਇਹਨਾਂ ਦੀ ਕਾਮਨਾ ਕਰਦਾ, ਪਰ ਗੁਰੂ ਸਿੱਖ ਨੂੰ ਇਹਨਾਂ ਦੋਹਾਂ ਤੋਂ ਨਿਰਲੇਪ ਰੱਖਦਾ। ਸਿੱਖ ਗੁਰੂ ਦੇ ਭੇਦ ਨੂੰ ਨਾ ਜਾਣ ਕੇ ਘਬਰਾਉਂਦਾ ਹੀ ਘਬਰਾਉਣਾ ਰਹਿੰਦਾ, ਉਕਲਾਤ ਮੈਨੇ ਘਬਰਾਉਂਦਾ ਹੀ ਘਬਰਾਉਂਦਾ ਵੀ ਮੈਨੂੰ ਕਿਉਂ ਰੋਕਦੇ ਆ, ਪਰ ਗੁਰੂ ਨੂੰ ਪਤਾ ਵੀ ਇੱਥੇ ਜਾ ਕੇ ਜਨਮ ਭ੍ਰਿਸ਼ਟ ਕਰ ਲਏਗਾ। ਜੈਸੇ ਮਾਤਾ ਪਿਤਾ ਅਨੇਕ ਉਤਪਾਤ ਉਪਜਾਤ ਸੁੱਤ ਪੂੰਜੀ ਦੈ ਕੇ ਬਨਜ ਵਿਵਹਾਰ ਹੈ ਲਗਾਵੇ। ਭਾਈ ਸਾਹਿਬ ਦੇ ਜਿਸ ਤਰ੍ਹਾਂ ਮਾਂ ਪਿਓ ਅਨੇਕਾਂ ਪੁੱਤਰ ਪੈਦਾ ਕਰਦੇ ਆ, ਉਹਨਾਂ ਨੂੰ ਪੂੰਜੀ ਦੇ ਕੇ ਵਪਾਰ ਕਰਨ ਦੇ ਵਿਵਹਾਰ ਵਿੱਚ ਲਾ ਦਿੰਦੇ ਆ, ਬਣ ਜਿਵੇਂ ਨੇ ਵਪਾਰ ਵਿਵਹਾਰ ਵਿੱਚ ਬਣ ਜੋ ਚਲਾ ਦਿੰਦੇ ਆ। ਕਿਰਤ ਵਿੱਤ ਮਰ ਕੋ ਮੂਲ ਖੋਵੈ ਰੋਵੈ ਕੋ ਲਾਭ ਲਭਤ ਕਹਿ ਚੌਗਨੋਂ ਵਢਾਵੇ। ਭਾਈ ਸਾਹਿਬ ਕੋਈ ਤਾਂ ਕਿਰਤ ਬਿਰਤ ਕਰਕੇ ਮੂਲ ਨੂੰ ਗੁਆ ਲੈਂਦੇ ਆ, ਬਿਰਤ ਮੈਨੇ ਉਪਜੀਵਕਾ ਰੋਂਦੇ ਆ, ਫਿਰ ਕੋਈ ਜਿਹੜੇ ਆ ਲਾਭ ਖੱਟੀ ਖੱਟ ਕੇ ਪੂੰਜੀ ਨੂੰ ਹੋਰ ਚੌਗਣੀ ਅੱਗੇ ਨੂੰ ਵੀ ਚੌਗਣੀ ਵਧਾ ਲੈਂਦੇ ਆ। ਲਾਭ ਲਭਤ ਕਹਿ ਚੌਗਣੋ ਵਢਾਵੇ, ਲਾਭ ਲਭਤ ਮੈਨੇ ਖੱਟ ਕੇ ਪੂੰਜੀ ਨੂੰ ਚਾਰ ਗੁਣਾ ਹੋਰ ਵਧਾ ਲੈਂਦੇ ਆ। ਜੈਸੇ ਜੈਸੇ ਜੋਈ ਕੁਲਾ ਧਰਮ ਹੈ ਕਰਮ ਕਰੇ ਤੈਸੋ ਤੈਸੋ ਜਸ ਆਪ ਜਿਸ ਪ੍ਰਗਟਾਵੇ। ਭਾਈ ਸਿੰਘ ਜਿਸ ਜਿਸ ਤਰ੍ਹਾਂ ਦਾ ਕੋਈ ਕੁਲਾ ਦਾ ਧਰਮ ਆ, ਉਸੇ ਨੂੰ ਜਿਹੜਾ ਕੋਈ ਕਰਦਾ ਉਹਨਾਂ ਵਿੱਚ ਉਹੀ ਕੰਮ ਕਰਕੇ ਜਸ ਪਾਉਂਦੇ ਆ, ਔਰ ਕਿਸੇ ਦਾ ਅਪਜਸ ਪ੍ਰਗਟ ਹੋ ਜਾਂਦਾ। ਅਥਵਾ ਇੱਕੋ ਹੀ ਮਾਂ ਦੇ ਪਿਓ ਦੇ ਦੋ ਪੁੱਤਰ ਇੱਕੋ ਹੀ ਕੰਮ ਇੱਕੋ ਹੀ ਟਿਕਾਣੇ ਦੇ ਕਰਦੇ ਆ, ਪਰ ਇੱਕ ਉਸੇ ਕੰਮ ਵਿੱਚ ਘਾਟਾ ਪਾਈ ਜਾਂਦਾ, ਦੂਜਾ ਨਫਾ ਲਾਭ ਪ੍ਰਾਪਤ ਕਰਦਾ। ਇੱਕ ਨੂੰ ਜਸ ਮਿਲਦਾ, ਇੱਕ ਨੂੰ ਬਦਨਾਮੀ ਮਿਲਦੀ ਹੈ। ਤੈਸੇ ਸਤਿਗੁਰ ਸਮਦਰਸੀ ਪੋਪ ਗਤ ਸਿੱਖ ਸਾਖਾ ਬਿਬਦ ਬਿਖ ਫਲ ਪਵੇ। ਤੈਸੇ ਸਤਿਗੁਰ ਸਮਦਰਸੀ ਪੋਪ ਗਤ ਸਿੱਖ ਸਾਖਾ ਬਿਬਦ ਬਿਰਖ ਫਲ ਪਾਵੇ। ਇਸੇ ਪ੍ਰਕਾਰ ਭਾਈ ਸਾਹਿਬ ਕਹਿੰਦੇ ਆ, ਸਤਿਗੁਰੂ ਤਾਂ ਫੁੱਲ ਵਾਂਗੂ ਸਮਦਰਸ਼ੀ ਹੈ, ਸਾਰਿਆਂ ਨੂੰ ਇੱਕੋ ਜਿਹੀ ਸੁਗੰਧੀ ਦਿੰਦੇ ਆ, ਆਪ ਸਾਰਿਆਂ ਤੋਂ ਨਿਰਲੇਪ ਰਹਿੰਦੇ ਆ। ਦਰਖਤ ਦੇ ਅਨੇਕਾਂ ਤਰ੍ਹਾਂ ਦੇ ਟਾਹਣੇ ਟਾਹਣੀਆਂ ਪੱਤੇ ਫੁੱਲ ਫਲ ਸਮਾਨ ਪਾਏ ਜਾਂਦੇ ਆ। ਜਿਸ ਤਰ੍ਹਾਂ ਇੱਕੋ ਦਰਖਤ ਮੁੰਡ ਆ, ਟਾਹਣੀਆਂ ਪੱਤੇ ਆ, ਫੁੱਲ ਫਲ ਰੂਪ ਕਈ ਸ਼ਕਲਾਂ, ਇਸ ਤਰ੍ਹਾਂ ਕਈ ਕਈ ਤਰ੍ਹਾਂ ਦੇ ਸੁਭਾਵਾਂ ਵਾਲੇ ਬਿਬਦ ਬਿਰਖ ਫਲ ਪਾਵੇ। ਪੋਪਗਤ ਫੁੱਲ ਦੀ ਨਹੀਂ ਆਈ, ਸਿੱਖ ਸਾਖਾ ਸਿੱਖਾਂ ਦੀਆਂ ਕਈ ਤਰ੍ਹਾਂ ਦੀਆਂ ਸ਼ਾਖਾਂ ਆ, ਬਿਬਦ ਅਨੇਕ ਤਰ੍ਹਾਂ ਦੀਆਂ, ਬਿਰਖ ਫਲ ਪਾਵੇ। ਅਤੇ ਪੱਤਰ ਕਈ ਸ਼ਕਲਾਂ ਹੈ, ਇਸ ਤਰ੍ਹਾਂ ਕਈ ਤਰ੍ਹਾਂ ਦੇ ਸੁਭਾਵਾਂ ਵਾਲੇ ਸਿੱਖ ਹੈਗੇ ਆ। ਗੁਰੂ ਮਹਾਰਾਜ ਦੇ ਪਾਸੋਂ ਆਪਣੀ ਬਿਰਤੀ ਦੇ ਮੁਤਾਬਕ ਹੀ ਫਲ ਪਾਉਂਦੇ ਆ। ਭਾਈ ਸਾਹਿਬ ਦੱਸਦੇ ਆ,
ਸਤਿਗੁਰੂ ਤਾਂ ਸਮਾਨ ਦ੍ਰਿਸ਼ਟੀ ਵਾਲੇ, ਸਤਿਗੁਰੂ ਬ੍ਰਿਸ਼ ਵਾਂਗੂ ਹਾਂ। ਸਿੱਖ ਟਾਹਣੀਆਂ ਪੱਤਿਆਂ ਫਲਾਂ ਫੁੱਲਾਂ ਦੀਆਂ ਹੀ ਬਹੁਤ ਤਰ੍ਹਾਂ ਦੇ ਆ। ਅੱਗੇ ਘਾਟਾ ਵਾਧਾ ਆਪਣੇ ਅਨੁਸਾਰ ਹੀ ਰਿਹਾ, ਕਿਉਂਕਿ ਹੁਣ ਇਹ ਤਾਂ ਜਿਹੋ ਜਿਹੀ ਭਾਵਨਾ ਉਹੋ ਜਿਹਾ ਫਲ ਮਿਲੇਗਾ। ਜਿਸ ਤਰ੍ਹਾਂ ਦਰਖਤ ਦੀਆਂ ਟਾਹਣ ਟਾਹਣੀਆਂ ਪੱਤੇ ਫਲ ਜਿਹੜੇ ਹੈਗੇ, ਇਸ ਤਰ੍ਹਾਂ ਗੁਰੂ ਮਹਾਰਾਜ ਸਾਰਿਆਂ ਦਾ ਮੂਲ ਸਰੂਪ ਹੈ, ਬ੍ਰਿਕਸ਼ ਦੀ ਨਿਆਈ। ਜਿਸ ਤਰ੍ਹਾਂ ਇੱਕੋ ਦਰਖਤ ਵਿੱਚ ਮੁੰਡ ਆ, ਟਾਹਣੀਆਂ ਪੱਤੇ ਫਲ ਆ, ਕਈ ਸ਼ਕਲਾਂ, ਇਸ ਤਰ੍ਹਾਂ ਕਈ ਤਰ੍ਹਾਂ ਦੀਆਂ ਸਿੱਖਾਂ ਵਿੱਚ ਸ਼ਾਖਾਂ ਹੈਗੀਆਂ। ਕਈ ਤਰ੍ਹਾਂ ਦੇ ਸੁਭਾਵਾਂ ਵਾਲੇ ਆ, ਪਰ ਗੁਰੂ ਮਹਾਰਾਜ ਦੇ ਦਰਬਾਰ ਵਿੱਚ ਆ ਕੇ ਆਪਣੀ ਬਿਰਤੀ ਦੇ ਮੁਤਾਬਕ ਇਹ ਫਲ ਪਾਉਂਦੇ ਆ। ਬਿਵਧ ਅਨੇਕ ਤਰ੍ਹਾਂ ਦੇ ਬਿਰਸ਼ ਫਲ ਪਾਵੇ, ਫਲ ਪ੍ਰਾਪਤ ਕਰਦੇ ਆ। ਜੈਸੇ ਨਰਪਤ ਬਹੁ ਬਨਤਾ ਵਿਵਾਹ ਕਰੇ, ਜਾ ਕੇ ਜਨਮ ਸੁੱਤ ਵਾਹਿਗੁਰੇ ਰਾਜ ਹੈ। ਜਿਸ ਤਰ੍ਹਾਂ ਰਾਜਾ ਬਨਤਾ ਮੈਨੇ ਨਰਪਤ ਮੈਨੇ ਰਾਜਾ ਬਹੁਤ ਇਸਤਰੀ ਨਾਲ ਵਿਆਹ ਕਰਦਾ, ਜਾ ਕੇ ਜਨਮ ਸੁੱਤ ਜੀ ਦੇ ਪੁੱਤਰ ਜਨਮਦਾ, ਵਾਹਿਗੁਰੇ ਰਾਜ ਹੈ। ਜਿਹਦੇ ਪੇਟੋਂ ਪੁੱਤਰ ਜੰਮਦਾ ਵਾਹੀ ਉਸੇ ਦੇ ਘਰ ਵਿੱਚ ਰਾਜ ਆਉਂਦਾ ਆ। ਜੈਸੇ ਦਧੀ ਮਦ ਚੌਹਾਂ ਔਰ ਸਹਿ ਬਹੁਤ ਚੱਲੇ, ਜੋਈ ਪਾਰ ਪਰੇ ਪਹੁੰਚੇ ਸਰਬ ਕਾਜ। ਭਾਈ ਸਾਹਿਬ ਕਹਿੰਦੇ ਜਿਸ ਤਰ੍ਹਾਂ ਸਮੁੰਦਰ 'ਚ ਚਾਰੇ ਪਾਸਿਆਂ ਤੋਂ ਜਹਾਜ਼ ਚੱਲੇ ਆਉਂਦੇ ਆ, ਪਰ ਜਿਹੜਾ ਪਾਰ ਲੰਘੇਗਾ ਉਸੇ ਦੇ ਸਾਰੇ ਕੰਮ ਪੂਰੇ ਹੋਣਗੇ। ਜੋਈ ਪਾਰ ਪਹੁੰਚੇ ਪੂਰਨ ਸਰਬ ਕਾਜ, ਜਿਹੜਾ ਪਾਰ ਪਹੁੰਚੇ ਉਹਦੇ ਕਾਰਜ ਪੂਰੇ ਹੁੰਦੇ। ਜੈਸੇ ਦਧੀ ਮੱਧ ਚੋਂ ਔਰ ਸੇ ਬਹੁਤ ਚੱਲੇ, ਜਿਵੇਂ ਦਧੀ ਮੱਧ ਸਮੁੰਦਰ ਦੇ ਵਿੱਚ ਉਹਦੇ ਦੇ ਨਾਮ ਸਮੁੰਦਰ ਦਾ, ਜੈਸੇ ਦਧੀ ਉਹ ਦਧੀ ਮੱਧ ਵਿੱਚ ਚੋਂ ਔਰ ਚਾਰੇ ਪਾਸਿਆਂ ਤੋਂ ਜਹਾਜ਼ ਚੱਲਦੇ, ਬਹੁਤ ਜਹਾਜ਼ ਚੱਲਦੇ, ਜੋ ਹੀ ਪਾਰ ਪਹੁੰਚੇ ਉਹੀ ਪਾਰ ਪਹੁੰਚਦਾ ਪੂਰਨ ਸਾਰ, ਉਹਦੇ ਸਾਰੇ ਕਾਰਜ ਪੂਰੇ ਹੁੰਦੇ। ਜੈਸੇ ਖਾਨ ਖਾਨਤ ਅਨੰਤ ਖਨਵਾਰਾ, ਖੋਜੀ ਹੀਰਾ ਹੱਥ ਚੜ੍ਹੇ, ਜਾ ਕੇ ਤਾ ਕੇ ਵਾਜੋ ਬਾਜ ਹੈ। ਭਾਈ ਸਾਹਿਬ ਕਹਿੰਦੇ ਆ ਜੈਸੇ ਦਧੀ ਮੱਧ ਚੋਂ ਹੋਰ ਤਾਂ ਬਹੁਤ ਚੱਲੇ, ਜੋ ਹੀ ਪਾਰ ਪਹੁੰਚੇ ਪੂਰਨ ਸਾਰ ਕਾਜ ਹੈ। ਜੈਸੇ ਖਾਨ ਖਾਨਤ ਅਨੰਤ ਖਨਵਾਰਾ, ਖੋਜੀ ਹੀਰਾ ਹੱਥ ਚੜ੍ਹੇ, ਜਾ ਕੇ ਤਾ ਕੇ ਵਾਜ ਵਾਜ ਹੈ। ਬਹੁਤ ਸਾਰੇ ਖਾਣਾ ਨੂੰ ਪੁੱਟਣ ਵਾਲੇ ਖਾਣਾ ਖੋਦਦੇ ਆ, ਖਾਣਾ ਖੋਦਣ ਨਾਲ ਖੁਨਵਾਰਾ ਕਹਿੰਦੇ ਆ, ਪਰ ਜਿਹਦੇ ਹੱਥ 'ਚ ਹੀਰਾ ਲੱਭ ਕੇ ਚੜ੍ਹ ਜਾਏ ਉਹਦੇ ਘਰ ਦੇ ਬਾਜ ਬਾਜੇ ਵੱਜਦੇ ਆ, ਉਹਦੇ ਬਾਜੇ ਫਿਰ ਵੱਜਦੇ ਆ। ਤੈਸੇ ਗੁਰਸਿੱਖ ਨਭ ਧਨ ਅਪਰਾਤਨ, ਜਿਨ ਪਰ ਕਟਾਸ਼ ਕਿਰਪਾ ਤਾਂ ਕਿ ਸ਼ਬ ਸ਼ਾਜ ਹੈ। ਇਸ ਤਰ੍ਹਾਂ ਭਾਈ ਗੁਰਦਾਸ ਸਾਹਿਬ ਕਹਿੰਦੇ ਆ ਉਸ ਤਰ੍ਹਾਂ ਦੇ ਅਨੇਕਾਂ ਨਵੇਂ ਪੁਰਾਣੇ ਗੁਰਸਿੱਖ ਹੈਗੇ ਆ, ਨਭ ਧਨ ਨਵੇਂ ਪੁਰਾਤਨ ਪੁਰਾਣੇ, ਜਿਨ ਪਰ ਕਟਾਸ਼ ਕਿਰਪਾ ਤਾਂ ਕਿ ਸ਼ਬ ਸ਼ਾਜ, ਪਰ ਜਿਨ੍ਹਾਂ ਉੱਤੇ ਸਤਿਗੁਰੂ ਜੀ ਦੀ ਕਿਰਪਾ ਕਟਾਸ਼ ਮੈਨੇ ਕਿਰਪਾ ਦ੍ਰਿਸ਼ਟੀ ਹੋ ਜਾਏ, ਉਸੇ ਦੀ ਸਾਰੀ ਸੁੰਦਰਤਾ ਸੋਹਣੀ ਹੋ ਜਾਏਗੀ। ਸ਼ਬ ਮੈਨੇ ਸੁੰਦਰਤਾ, ਛਾਜ ਮੈਨੇ ਸੋਹਣੀ ਹੋ ਜਾਵੇਗੀ। ਬੂੰਦ ਬੂੰਦ ਬਰਫ ਪਰਨਾਰੇ, ਬਹਿ ਚੱਲੇ ਜਲ ਬਹਰਿਓ ਉਮੰਗ ਵਹਿ ਬੀਥੀ ਬੀਥੀ ਆਏਗੀ। ਭਾਈ ਸਾਹਿਬ ਕਹਿੰਦੇ ਦੇਖਣਾ ਕਰੋ ਇੱਕ ਇੱਕ ਬੂੰਦ ਕਰਕੇ ਵਰਖਾ ਹੁੰਦੀ ਹੈ,
ਅਤੇ ਪਾਣੀ ਦੇ ਪਰਨਾਲੇ ਭਰ ਭਰ ਕੇ ਵਗ ਵਗ ਕੇ ਚੱਲਦੇ ਆ। ਫਿਰ ਉਹ ਪਾਣੀ ਗਲੀ ਵਿੱਚ ਆ ਕੇ ਗਲੀ ਤੋਂ ਵੀ ਉਛਲ ਕੇ ਵਗਦਾ ਆ, ਉਮਗ ਵਹਿ ਉਛਲ ਉਛਲ ਵਗਦਾ। ਤਾਤੇ ਨੋਰਾ ਨੋਰਾ ਭਰ ਚਲਤ ਚਤਰਕੁੰਡ, ਸਰਤਾ ਸਰਤਾ ਪ੍ਰਥਮਿਲਤ ਹੈ ਜਾਇਕ ਹੈ। ਭਾਈ ਸਾਹਿਬ ਕਹਿੰਦੇ ਉਸ ਤੋਂ ਨੋਰਾ ਮੈਨੇ ਨਾਲੀਆਂ ਨਾਲ ਭਰ ਕੇ ਵਗਦੇ ਆ ਚਾਰੇ ਪਾਸਿਆਂ ਵੱਲ, ਫਿਰ ਨਦੀ ਵਿੱਚ ਜਾ ਕੇ ਪੈ ਜਾਂਦੇ। ਨਦੀ ਵਿੱਚ ਜਾ ਕੇ ਅੱਗੇ ਦਰਿਆ ਵਿੱਚ ਮਿਲ ਜਾਂਦੀ ਹੈ, ਨਦੀਆਂ ਜਾ ਕੇ ਦਰਿਆ 'ਚ ਮਿਲ ਜਾਂਦੀਆਂ। ਸਰਤਾ ਮੈਨੇ ਨਦੀ, ਸਰਤਾ ਸਕਲ ਜਲ ਪਰਬਲ ਪ੍ਰਵਾਹ ਚਲ ਸੰਗਮ ਸਮੁੰਦਰ ਹੋ ਸਮਤ ਸਮਾਇਕ। ਸਾਰੀਆਂ ਨਦੀਆਂ ਦਾ ਪਾਣੀ ਬੜਾ ਤੇਜ਼ ਚੱਲਣ ਵਾਲਾ ਪ੍ਰਵਾਹ ਬਣ ਕੇ ਚੱਲਦਾ ਚੱਲਦਾ ਫਿਰ ਉਹਦਾ ਸਮੁੰਦਰ ਨਾਲ ਸੰਗਮ ਮਿਲਾਪ ਹੋ ਜਾਂਦਾ, ਫਿਰ ਸਮੁੰਦਰ ਵਿੱਚ ਸਮਤਾ ਕਰਕੇ ਸਮਾ ਜਾਂਦਾ। ਉੱਥੇ ਫਿਰ ਨਾਂ ਨਹੀਂ ਰਹਿੰਦਾ ਗੰਗਾ ਜਮੁਨਾ, 999 ਦਰਿਆ ਆ, ਸੱਤ ਸਮੁੰਦਰ ਫਿਰ ਮਹਾਂਸਾਗਰ 'ਚ ਲੀਨ ਹੋ ਜਾਂਦੇ, ਉਹ ਫਿਰ ਗੜਾੜ ਵਿੱਚ ਪਈ ਜਾਂਦੇ। ਜੈਸੇ ਜੈਸੇ ਜੈਸੀਏ ਸਮਾਈ, ਤੈਸੀਏ ਮਹਿਮਾ ਵਡਾਈ, ਓਸ਼ ਉਹ ਗੰਭੀਰ ਧੀਰ ਬੂਝੀਏ ਬਲਾਇਕ। ਭਾਈ ਸਾਹਿਬ ਕਹਿੰਦੇ ਅਖੀਰ ਗੱਲ ਤਾਂ ਭਾਈ ਇਹ ਹੈ, ਜਿਸ ਵਿੱਚ ਜਿਸ ਤਰ੍ਹਾਂ ਦੀ ਜੀਰਾਂਦ ਹੁੰਦੀ ਹੈ, ਸਮਾਈ ਮੈਨੇ ਜੀਰਾਂਦ ਹੋਣੀ, ਉਸੇ ਤਰ੍ਹਾਂ ਦੀ ਉਹਦੀ ਮਹਿਮਾ ਅਤੇ ਵਡਿਆਈ ਹੁੰਦੀ ਹੈ। ਓਸ਼ ਉਹ ਗੰਭੀਰ ਧੀਰ ਬੂਝੇ ਬਲਾਇਕ, ਹੋਛਾਪਨ ਅਤੇ ਗੰਭੀਰ ਧੀਰ ਜਵਾਨ ਪੁਰਸ਼ ਦੀ ਪਛਾਣ ਬਲਾਇਆਂ 'ਤੇ ਹੁੰਦੀ। ਜਿਹੜਾ ਹੋਸ਼ ਆਦਮੀ ਹੈ ਉਹ ਤਾਂ ਫਿਰ ਇੱਕਦਮ ਹੀ ਉਛਲ ਪੈਂਦਾ, ਗੰਭੀਰ ਆ ਉਹਨੂੰ ਕ੍ਰੋਧ ਦੀ ਵੀ ਗੱਲ ਕਹਿ ਦਿਓ ਅਤੇ ਉਹ ਐਨ ਧੀਰਜ ਵਿੱਚ ਰਹਿੰਦਾ, ਡੋਲਦਾ ਨਹੀਂ। ਬੂਝਿਆ ਬਲਾਇਕ, ਬਲਾ ਤੋਂ ਬੁਲਾਉਣ ਤੋਂ ਪਤਾ ਲੱਗਦਾ ਹੋਸ਼ਾ ਬੰਦਾ ਕਿ ਗੰਭੀਰ ਬਿਰਤੀ ਦਾ। ਜਿਵੇਂ ਇੱਕ ਇੱਕ ਬੂੰਦ ਦੇ ਪ੍ਰਤਾਪ ਨੂੰ ਦੇਖੀਏ ਪ੍ਰਣਾਲੀ ਬਣ ਕੇ ਤੁਰਦਾ, ਪਰ ਜਦ ਉਹ ਕੁਝ ਹੋਂਦ ਵਿੱਚ ਆਉਂਦਾ ਆਪਾ ਜਨਾਉਣੇ ਗਲੀਆਂ ਵਿੱਚੋਂ ਉਛਲ ਉਛਲ ਪੈਂਦਾ, ਫਿਰ ਨਾਲੀਆਂ 'ਚ ਪੈਂਦਾ, ਉੱਥੋਂ ਵੀ ਉਛਲਿਆ ਤਾਂ ਫਿਰ ਦਰਿਆ ਦੇ ਵਿੱਚ ਜਾ ਕੇ ਪੈ ਗਿਆ, ਦਰਿਆਵਾਂ 'ਚ ਵੀ ਉਛਲਿਆ ਤਾਂ ਸਮੁੰਦਰ ਪੈ ਗਿਆ। 999 ਨਦੀ ਸਮੁੰਦਰ 'ਚ ਪੈ ਗਈ ਪਰ ਸਮੁੰਦਰ ਨਹੀਂ ਉਛਲਿਆ, ਉਹ ਜਿਉਂ ਕਾ ਤਿਉਂ ਉੱਥੇ ਦਾ ਉੱਥੇ ਹਿੱਲ ਖੜਾ। ਬਸ ਇਹੋ ਹੀ ਧੀਰ ਜੀ ਦੀ ਨਿਸ਼ਾਨੀ ਹੈ, ਭਾਵੇਂ ਕਿੰਨਾ ਕੁਝ ਮਿਲ ਜਾਏ ਉਹ ਆਪਣੇ ਰੰਗ 'ਚ ਮਸਤ ਰਹਿੰਦਾ। ਅਤੇ ਜਿਹੜਾ ਥੋਥਾ ਜਨਾ ਬਾਜੇ ਕਨਾ, ਕਈ ਮਾਇਆ ਨਵੀਂ ਨਵੀਂ ਮਿਲ ਜਾਏ ਤਾਂ ਬੜਾ ਉਛਲਦੇ, ਹੰਕਾਰ ਨਾਲ ਭਰ ਦਿੰਦੇ, ਗੱਦੀ ਮਿਲ ਗਈ ਫਿਰ ਹੰਕਾਰ 'ਚ ਉਛਲਦੇ, ਪਰ ਸਿਆਣੇ ਸਮੁੰਦਰ ਵਾਂਗ ਗੰਭੀਰ ਹੋ ਜਾਂਦੇ। ਜਿੰਨੀ ਵੀ ਦਾਤ ਮਿਲਦੀ ਕਿਸੇ ਤਰ੍ਹਾਂ ਦੀ ਉਹ ਗੰਭੀਰ ਹੋ ਜਾਂਦੇ। ਜੈਸੇ ਹੀਰਾ ਹੱਥ ਮੈਂ ਤਨਕ ਸੋ ਦਿਖਾਈ ਦੇਤ, ਬੋਲ ਕੀਏ ਅਤੇ ਦਮਕਨ ਪਰਤ ਭੰਡਾਰ ਜੀ। ਭਾਈ ਕਹਿੰਦੇ ਜਿਸ ਤਰ੍ਹਾਂ ਹੀਰਾ ਹੱਥ ਵਿੱਚ ਤਾਂ ਬਿਲਕੁਲ ਛੋਟਾ ਜਿਹਾ ਦਿਖਾਈ ਦਿੰਦਾ, ਪਰ ਜਦੋਂ ਬੁੱਲ ਵੇਚ ਦੇਣ ਦਮਕਨ ਦਮੜਿਆਂ ਨਾਲ ਖਜ਼ਾਨਾ ਹੀ ਭਰ ਦਿੰਦਾ। ਇਸ ਤਰ੍ਹਾਂ ਵਾਹਿਗੁਰੂ ਮੰਤਰ ਦੇ ਮੂਲ ਮੰਤਰ ਦੇਖਣ ਤਾਂ ਛੋਟੇ ਆ, ਜਿਹੜਾ ਇਹਨਾਂ ਦੀ ਕਮਾਈ ਕਰਦਾ ਫਿਰ ਸ਼ੁਭ ਗੁਣਾਂ ਦੇ ਭੰਡਾਰਿਆਂ ਨਾਲ ਭਰਿਆ ਜਾਂਦਾ ਆਤਮਾ ਗਿਆਨ। ਮੋਲ ਲੀਏ ਦਾਮਨ ਤੈ ਭਰਤ ਭੰਡਾਰ ਜੀ। ਇੱਥੇ ਪਾਠ ਦਮਕਨ ਲਿਖਿਆ ਪਰ ਦਾਮਨ ਪਾਠ ਜਿਹੜਾ ਦਮੜਿਆਂ ਨਾਲ, ਦਾਮਨ ਤੈ ਭਰਤ ਭੰਡਾਰ ਜੀ, ਦਾਮਨ ਤੈ ਭਰਤ ਭੰਡਾਰ ਜੀ, ਇਹ ਸਭ ਪਾਠ ਜ਼ਿਆਦਾ ਸ਼ੁੱਧ ਜਾਪਦਾ। ਜੈਸੇ ਬਰ ਬੰਧੇ ਹੁੰਡੀ ਲਾਗਤ ਨਾ ਭਾਰ ਕਛੂ, ਆਗਿਆ ਜਾਏ ਪਾਈਏ ਤਾਂ ਲਛਮੀ ਅਪਾਰ ਜੀ। ਭਾਈ ਗੁਰਦਾਸ ਕਹਿੰਦੇ ਜਿਸ ਤਰ੍ਹਾਂ ਬਰ ਕੱਪੜੇ ਦੇ ਕੰਨੀ ਹੁੰਡੀ ਬਣੀ ਹੈ, ਤਾਂ ਉਹਦਾ ਕੁਝ ਭਾਰ ਨਹੀਂ ਲੱਗਦਾ। ਕਛੂ ਆਗੇ ਜਾਈ ਪਾਈਏ ਤਾਂ ਲਛਮੀ ਅਪਾਰ ਜੀ, ਪਰ ਜਦੋਂ ਅੱਗੇ ਜਾ ਕੇ ਹੁੰਡੀ ਦੇਈਏ ਅਤੇ ਸ਼ਾਹੂਕਾਰ ਪਾਸੋਂ ਅਪਾਰ ਬੇਅੰਤ ਹੀ ਦੌਲਤ ਪਾ ਲਈ ਦੀ ਹੈ। ਜਿਵੇਂ ਅੱਜ ਕੱਲ੍ਹ ਚੈੱਕ ਬਣਾ ਲਿਆ ਜਾਂ ਡਰਾਫਟ, ਉਹਦਾ ਕਿੰਨਾ ਕੁ ਭਾਰ ਆ,
ਅਤੇ ਜਦੋਂ ਬੈਂਕ ਜਮ੍ਹਾਂ ਕਰਾਈਏ ਕਿੰਨੀ ਮਾਇਆ ਮਿਲ ਜਾਂਦੀ ਹੈ, ਭੰਡਾਰ ਭਰ ਜਾਂਦੇ ਆ। ਅੱਗੇ ਜਾ ਪਾਈ ਇੱਥੇ, ਅੱਗੇ ਜਾ ਕੇ ਪਾਈ ਦੀ ਲਛਮੀ ਪਾਰ ਜੀ ਮਾਇਆ ਬਹੁਤ ਪ੍ਰਾਪਤ ਕਰ ਲਈ ਦੀ ਹੈ। ਜੈਸੇ ਬਟ ਬੀਜੀਅਤ ਸੂਖਮ ਸਰੂਪ ਹੋਤ ਬੋਏ ਸੇ ਬਿਉਧ ਕਰੇ ਬਿਰਥਾ ਵਿਸਾਰ ਜੀ। ਭਾਈ ਗੁਰਦਾਸ ਸਾਹਿਬ ਕਹਿੰਦੇ ਆ ਜਿਸ ਤਰ੍ਹਾਂ ਬੋੜ ਦਾ ਬੀਜ ਕਿੰਨਾ ਸੂਖਮ, ਬਹੁਤ ਬਰੀਕ ਸ਼ਕਲ ਦਾ ਹੁੰਦਾ, ਜਦੋਂ ਬੀਜ ਦਿੱਤਾ ਜਾਏ ਤਾਂ ਬਿਰਖ ਦਾ ਬਹੁਤ ਵੱਡਾ ਵਿਸਥਾਰ ਕਰਦਾ। ਬੋਏ ਸੇ ਬਿਵਧ ਕਰੇ, ਜਦੋਂ ਬੀਜ ਦਿੱਤਾ ਜਾਏ ਬਿਵਧ ਨਾਨਾ ਤਰ੍ਹਾਂ ਦਾ ਬਿਰਖ ਵਿਸਥਾਰ ਜੀ। ਇਹਨੂੰ ਬਿਰਥਾ ਪਾੜ ਲਿਖਿਆ, ਪਰ ਬਿਰਖ ਚਾਹੀਦਾ, ਬਿਰਥਾ ਅਸ਼ੋਧਿਆ, ਬਿਰਖ ਸ਼ੋਧਿਆ। ਔਰ ਬਿਵਧ ਕਰੇ, ਉਹ ਬੋੜ ਦਾ ਬੀਜ ਬਹੁਤ ਨਿੱਕੇ ਜਿਹੇ ਆਕਾਰ ਵਾਲਾ ਬੀਜਣ, ਬਿਵਧ ਬਣੇ ਨਾਨਾ ਤਰ੍ਹਾਂ ਦੇ ਬੂਟੇ ਦਾ ਖੰਡਾ ਉਹ ਕਰਦਾ। ਬਿਵਧ ਕਰੇ ਬਿਰਸ਼ ਵਿਥਾਰ ਜੀ, ਉਹ ਬਿਰਸ਼ ਆਪਣਾ ਵਿਸਥਾਰ ਬਹੁਤ ਕਰਦਾ, ਬਿਰਥਾ ਦੀ ਜਗ੍ਹਾ ਬਿਰਖ ਪਾਠ ਹੈ। ਤੈਸੇ ਗੁਰ ਬਚਨ ਸਚਨ ਗੁਰ ਸਿੱਖਣ ਮੈਂ ਜਾਣੀਏ ਮਹਾਤਮ ਗਏ ਹੀ ਹਰਿਦੁਆਰ ਜੀ। ਇਸ ਤਰ੍ਹਾਂ ਭਾਈ ਗੁਰਦਾਸ ਕਹਿੰਦੇ ਸਤਿਗੁਰਾਂ ਦਾ ਬਚਨ ਸਚਨ ਮੈਨੇ ਸੰਚਨ ਇਕੱਠਾ ਹੋਣਾ, ਗੁਰਸਿੱਖਾਂ ਵਿੱਚ ਜਾਣਿਆ ਜਾਂਦਾ। ਉਹਦੀ ਦਾ ਮਹਾਤਮ ਨਿਰੰਕਾਰ ਦੇ ਦਰਬਾਰ ਵਿੱਚ ਗਿਆ ਜਾਣੀਦਾ ਕਿ ਇਹ ਨਾਮ ਦੀ ਮਹਿਮਾ ਕਿੰਨੀ ਹੈ, ਗੁਰੂ ਦੇ ਬਚਨ ਦਾ ਮੁੱਲ ਕੀ ਹੈ। ਜਿਵੇਂ ਦਿਸ਼ਟਾਂ ਦੇ ਭਾਈ ਸਾਹਿਬ ਨੇ, ਜਿਵੇਂ ਹੀਰੇ ਦਾ ਜਿਹੜਾ ਆਕਾਰ ਹੈ ਬੜਾ ਛੋਟਾ ਹੁੰਦਾ, ਬਹੁਤ ਤੁਹਾਨੂੰ ਦੇਣ ਵਾਲਾ, ਔਰ ਜਿਵੇਂ ਤੁੱਛ ਜਿਹਾ ਕਾਗਜ਼ ਹੁੰਡੀ ਦੀ ਸ਼ਕਲ 'ਚ ਹੁੰਦਾ, ਇਹ ਹੀਰੇ ਤੋਂ ਵੀ ਹਲਕਾ। ਹੀਰੇ ਨੂੰ ਸਾਂਭਣ ਦੀ ਲੋੜ ਹੈ, ਹੁੰਡੀ ਨੂੰ ਉਨੀ ਸੰਭਾਲਣ ਦੀ ਲੋੜ ਨਹੀਂ, ਪਰ ਫਿਰ ਵੀ ਤੁਹਾਨੂੰ ਉੱਥੋਂ ਬਹੁਤ ਮਿਲ ਜਾਂਦਾ। ਅੱਗੇ ਹੁੰਡੀ ਕਹਿੰਦੇ ਸੀ, ਅੱਜ ਡਰਾਫਟ ਵਗੈਰਾ ਕਹਿੰਦੇ। ਇਸ ਤਰ੍ਹਾਂ ਗੁਰਬਾਣੀ ਦਿਸਣ ਵਿੱਚ ਤਾਂ ਆਮ ਬਾਣੀਆਂ ਵਰਗੀ ਹੈ, ਪਰ ਇਹਦਾ ਸੰਗ੍ਰਹਿ ਕਰਨਾ ਕੋਈ ਬੜਾ ਔਖਾ ਕੰਮ ਵੀ ਨਹੀਂ। ਪਰ ਇਹਦਾ ਪ੍ਰਤਾਪ ਤਾਂ ਪਰਮੇਸ਼ਰ ਦੇ ਦਰਬਾਰ ਵਿੱਚ ਮਲੂਮ ਹੁੰਦਾ, ਜਿਵੇਂ ਹੀਰੇ ਦੀ ਕਦਰ ਜੌਹਰੀ ਦੀ ਨਜ਼ਰ ਵਿੱਚ ਹੈ। ਇਸ ਤਰ੍ਹਾਂ ਗੁਰਬਾਣੀ ਦੇ ਪਿਆਰ ਵਾਲੇ ਗੁਰਸਿੱਖ ਦੀ ਕਦਰ ਪਰਮਾਤਮਾ ਦੇ ਦਰਬਾਰ ਵਿੱਚ। ਜੈਸੇ ਮਦ ਪੀਅਤ ਨਾ ਜਾਣੀਏ ਮਰੰਮ ਤਾ ਕੋ ਪਾਸ਼ਾ ਮਤਬਾਰੋ ਹੋਏ ਸ਼ੱਕ ਹੈ ਸ਼ੱਕ ਜਾ। ਜਿਸ ਤਰ੍ਹਾਂ ਸ਼ਰਾਬ ਪੀਤਿਆਂ ਉਹਦਾ ਭੇਦ ਨਹੀਂ ਜਾਣਿਆ ਜਾਂਦਾ, ਪਰ ਜਦੋਂ ਮਗਰੋਂ ਮਤਵਾਲੇ ਹੋ ਜਾਂਦੇ ਮਸ ਹੋਈਦਾ ਤਾਂ ਸ਼ੱਕ ਜਾਤ ਹੈ, ਹੈਰਾਨ ਹੋ ਜਾਈਦਾ। ਮਤਵਾਰੋ ਹੋਏ ਸ਼ੱਕ ਹੈ, ਜਿਹੜਾ ਸ਼ੱਕਦਾ ਮਤਵਾਲਾ ਹੋ ਜਾਂਦਾ, ਸ਼ੱਕ ਜਾਤ ਹੈ, ਸ਼ੱਕ ਜਾਤ ਮੈਨੇ ਹੈਰਾਨ ਹੋ ਜਾਈਦਾ ਵੀ ਪਾਣੀ ਦੀ ਘੁੱਟ ਨੇ ਕੀ ਕੀਤਾ। ਜੈਸੇ ਨਾਰ ਭੇਟਤ ਪਤਾ ਰਹਿ ਨਾ ਭੇਦ ਜਾਣੇ ਉਦਤ ਆਧਾਨ ਆਨ ਚਿੰਨ ਦਿਖਾਤ। ਭਾਈ ਸਾਹਿਬ ਕਹਿੰਦੇ ਜਿਸ ਪ੍ਰਕਾਰ ਜਿਸ ਤਰ੍ਹਾਂ ਇਸਤਰੀ ਪਤੀ ਨਾਲ ਮਿਲਦਿਆਂ ਕਿਸੇ ਨੂੰ ਭੇਤ ਨਹੀਂ ਜਾਣਦੀ ਹੈ, ਉਦੋਂ ਤਾਂ ਇਨਸਾਨ ਗੁਪਤ ਤੌਰ 'ਤੇ ਸੰਸਰਗ ਕਰਦੇ ਹੈ, ਪਰ ਮਗਰੋਂ ਜਦੋਂ ਗਰਭ ਦੇ ਚਿੰਨ ਆਪੇ ਆਣ ਕੇ ਦਿਖਾਈ ਦਿੰਦੇ ਹੈ ਤਾਂ ਜਾਣ ਕੇ ਬੜਾ ਪ੍ਰਸੰਨ ਹੁੰਦੀ ਹੈ। ਉਦੋਂ ਕਿਸੇ ਭੇਦ ਨੂੰ ਨਹੀਂ ਜਾਣਦੀ, ਮਗਰੋਂ ਜਦੋਂ ਗਰਭ ਦੇ ਚਿੰਨ ਆਪੇ ਆਣ ਕੇ ਦਿਖਾਈ ਦਿੰਦੇ ਹੈ ਤਾਂ ਖੁਸ਼ ਹੁੰਦੀ ਹੈ। ਘਰ ਪਰ ਮਾਨਕ ਨਾ ਲਾਗਤ ਹੈ ਭਾਰੀ ਤੋਲ ਮੋਲ ਸੰਖਿਆ ਦਮਕਨ ਹੇਰਤ ਹਰਾਤ ਹੈ। ਘਰ ਪਰ ਮਾਨਕ ਨਾ ਲਾਗਤ ਹੈ ਭਾਰੀ। ਭਾਈ ਗੁਰਦਾਸ ਕਹਿੰਦੇ ਜੇ ਹੱਥ ਘਰ ਮੈਨੇ ਹੱਥ ਉੱਤੇ ਰੱਖੇ ਹੋਏ ਮਾਨਕ ਦਾ ਤੋਲ ਕੋਈ ਬਹੁਤਾ ਭਾਰਾ ਨਹੀਂ ਲੱਗਦਾ, ਪਰ ਜਦੋਂ ਮੁੱਲ ਮਿਲਦਾ ਤਾਂ ਫਿਰ ਦਮਕਨ ਦਮੜਿਆਂ ਦੀ ਗਿਣਤੀ ਵੇਖਦਿਆਂ ਹੀ ਹੈਰਾਨ ਹੋ ਜਾਂਦਾ ਇਹਦਾ ਮੁੱਲ ਕਿੰਨਾ। ਦਮਕਨ ਨਾਮ ਦਮੜਿਆਂ ਦਾ। ਇਸ ਵਾਸਤੇ ਕਈ ਜਗ੍ਹਾ ਦਮਨ ਪਾਠ ਵੀ ਆਇਆ ਅਤੇ ਦਮਕਨ, ਇਹ ਦਮੜਿਆਂ ਦਾ ਹੀ ਅਰਥ ਹੈ। ਭਰਤ ਭੰਡਾਰ ਜੀ ਭੰਡਾਰ ਭਰ ਦਿੰਦਾ, ਦਮਕਨ ਕਹਿ ਲਓ ਦਮੜੇ ਕਹਿ ਲਓ।
ਪੈਸੇ ਗੁਰ ਅੰਮ੍ਰਿਤ ਬਚਨ ਸੁਣ ਮਾਨੇ ਸਿੱਖ ਜਾਣੇ ਮਹਿਮਾ ਜੋ ਸੁੱਖ ਸਾਗਰ ਸਮਾਤ। ਪੈਸੇ ਗੁਰ ਅੰਮ੍ਰਿਤ ਬਚਨ ਸੁਣ ਮਾਨੇ ਸਿੱਖ ਜਾਣੇ ਮਹਿਮਾ ਜੋ ਸੁੱਖ ਸਾਗਰ ਸਮਾਤ। ਇਸੇ ਤਰ੍ਹਾਂ ਮਹਾਰਾਜ ਭਾਈ ਗੁਰਦਾਸ ਕਹਿੰਦੇ ਸ੍ਰੀ ਸਤਿਗੁਰੂ ਜੀ ਦੇ ਅੰਮ੍ਰਿਤ ਰੂਪੀ ਜਿਹੜੇ ਬਚਨ ਆ ਉਹ ਸੁਣ ਕਰਕੇ ਗੁਰਸਿੱਖ ਮੰਨਦਾ, ਪਰ ਉਹਦੀ ਮਹਿਮਾ ਨੂੰ ਉਦੋਂ ਜਾਣਦਾ ਜਦੋਂ ਸੁੱਖ ਰੂਪੀ ਸਮੁੰਦਰ ਦੇ ਵਿੱਚ ਸਮਾ ਜਾਂਦਾ। ਜੈਸੇ ਮੱਛ ਕੱਛ ਬੱਗ ਹੰਸ ਮੁਕਤਾ ਪਖਾਨ ਅੰਮ੍ਰਿਤ ਜੈਸੇ ਮੱਛ ਕੱਛ ਬੱਗ ਹੰਸ ਮੁਕਤਾ ਪਖਾਨ ਅੰਮ੍ਰਿਤ ਵਿਖੇ ਪਰ ਗਾਜ ਉਦਦ ਸਹਿ ਜਾਣੀ। ਭਾਈ ਗੁਰਦਾਸ ਸਾਹਿਬ ਕਹਿੰਦੇ ਜਿਸ ਤਰ੍ਹਾਂ ਮੱਛ ਆ, ਕੱਛੂ ਆ, ਬਗਲਾ ਆ, ਹੰਸ ਆ, ਮੋਤੀ ਆ, ਪੱਥਰ ਘੁੱਗਾ ਜਾਂ ਮੂੰਗਾ, ਇਹ ਵੀ ਪੱਥਰ ਹੀ ਹੈ। ਅੰਮ੍ਰਿਤ ਤੇਲ ਜ਼ਹਿਰ ਦਾ ਪ੍ਰਗਟ ਹੋਣਾ ਇੱਕ ਸਮੁੰਦਰ ਵਿੱਚੋਂ ਜਾਣਿਆ ਜਾਂਦਾ। ਪਰਗਾ ਜਿਵੇਂ ਨੇ ਪ੍ਰਗਟ ਹੋਣਾ ਉਦੋਂ ਦੇ ਸਹਿ ਜਾਣੀ ਹੈ, ਉਦੋਂ ਦਿਵੇਂ ਨੇ ਸਮੁੰਦਰ ਤੋਂ ਜਾਣਿਆ ਜਾਂਦਾ। ਅੰਮ੍ਰਿਤ ਕਰ ਪਰ ਮਾਨਕ ਨਾ ਲਗਤ ਹੈ ਭਾਰੀ ਤੋਲ, ਤੋਲ ਭਾਰਨ ਲੱਗਦਾ ਬੋਲ ਸੰਖਿਆ ਦਾਮਨ ਕੋ ਹਿਰਤ ਹੈ ਰਾਤ ਹੈ। ਜਦੋਂ ਮੁੱਲ ਪੈਂਦਾ ਫਿਰ ਦਮੜਿਆਂ ਦੀ ਸੰਖਿਆ ਨੂੰ ਦੇਖ ਕੇ ਹੇਰਤ ਹੈਰਾਤ ਹੈਰਾਨ ਹੋ ਜਾਂਦਾ। ਤੈਸੇ ਗੁਰ ਅੰਮ੍ਰਿਤ ਬਚਨ ਸੁਣ ਮਾਨੇ ਸਿੱਖ ਮਹਿਮਾ ਜੋ ਜਾਣੇ ਤੋ ਸਾਗਰ ਸਮਾਤ ਹੈ। ਜਿਹੜੇ ਵਾਹਿਗੁਰੂ ਸਮਾਉਂਦਾ ਫਿਰ ਮਹਿਮਾ ਜਾਣਦਾ। ਜੈਸੇ ਮੱਛ ਕੱਛ ਬੱਗ ਹੰਸ ਮੁਕਤਾ ਪਖਾਨ ਅੰਮ੍ਰਿਤ ਵਿਖੇ ਪ੍ਰਗਾਸ ਉਦ ਸਹਿ ਜਾਣੇ। ਅੰਮ੍ਰਿਤ ਬਿਖ ਦਾ ਪ੍ਰਕਾਸ਼ ਹੋਣਾ ਸਮੁੰਦਰ 'ਤੇ ਜਾਣਿਆ ਜਾਂਦਾ। ਬਿਖ ਹੈ ਪ੍ਰਗਾਸ ਪਾਠ ਚਾਹੀਦਾ, ਇੱਥੇ ਪ੍ਰਗਾਜ ਲਿਖ ਗਿਆ। ਜੈਸੇ ਮੱਛ ਕੱਛ ਬੱਗ ਹੰਸ ਮੁਕਤਾ ਪਖਾਨ ਅੰਮ੍ਰਿਤ ਬਿਖ ਹੈ ਪ੍ਰਗਾਸ, ਅੰਮ੍ਰਿਤ ਬਿਖ ਜ਼ਹਿਰ ਦਾ ਪ੍ਰਗਾਸ ਪ੍ਰਗਟ ਹੋਣਾ ਉਦੋਂ ਦੱਸੇ ਜਾਂਦੇ ਆ ਸਮੁੰਦਰ ਸਹੀ ਜਾਣਿਆ ਜਾਂਦਾ ਹੈ। ਜੈਸੇ ਤਾਰੋ ਤਾਰੀ ਆਏ ਆਰਸੀ ਸਨਾ ਸ਼ਸਤਰ ਲੋ ਏਕ ਸਹਿ ਅਨੇਕ ਰਚਨਾ ਵਖਣ। ਭਾਈ ਗੁਰਦਾਸ ਕਹਿੰਦੇ ਜਿਵੇਂ ਤਾਰੋ ਜੰਦਰਾ ਤਾਲਾ ਤਾਰੀ ਕੁੰਜੀ ਆਏ ਅਤੇ ਆਰਸੀ ਸ਼ੀਸ਼ਾ ਨਹੀਂ, ਜੈਸੇ ਤਾਰੋ ਤਾਰੀ ਆਏ ਆਰਸੀ ਸਨਾ, ਇੱਥੇ ਆਰਸੀ ਨਾਮ ਤਲਵਾਰ ਦਾ ਅਤੇ ਸਨਾ ਨਾਮ ਆਪਣੇ ਲੋਹੇ ਦੀ ਵਰਦੀ ਦਾ, ਹੋਰ ਵੀ ਕਈ ਤਰ੍ਹਾਂ ਦੇ ਸ਼ਸਤਰ ਲੋਹ ਲੋਹੇ ਤੋਂ ਏਕ ਸਹਿ ਅਨੇਕ ਰਚਨਾ ਵਖਾਣੀ, ਇਹੋ ਜਿਹੀ ਅਨੇਕਾਂ ਤਰ੍ਹਾਂ ਦੀ ਰਚਨਾ ਵਿਖਾਣੀ ਹੈ, ਕਥਨ ਕੀਤੀ ਜਾਂਦੀ ਹੈ। ਹੈ ਲੋਹੇ ਤੋਂ ਹੀ ਸਾਰੇ ਪਰ ਕਿਰਿਆ ਜੁਦੀ ਜੁਦੀ ਹੈ। ਭਾਂਜਨ ਬਿਬਦ ਜੈਸੇ ਹੋਤ ਏਕ ਮ੍ਰਿਤਕਾ ਸੇ ਖੀਰ ਬਿੰਜਨਾਦ ਔਖ ਦੁਸਮਣੀ। ਭਾਈ ਗੁਰਦਾਸ ਸਾਹਿਬ ਨੇ ਜਿਵੇਂ ਅਨੇਕਾਂ ਤਰ੍ਹਾਂ ਦੇ ਭਾਂਡੇ ਮ੍ਰਿਤਕਾ ਮਿੱਟੀ ਤੋਂ ਬਣਾਏ ਜਾਂਦੇ ਆ, ਭਾਂਜਨ ਭਾਂਡੇ ਬਿਬਦ ਅਨੇਕ ਤਰ੍ਹਾਂ ਦੇ ਜੈਸੇ ਹੋ ਤੇ ਇੱਕ ਮ੍ਰਿਤਕਾ ਤੇ ਇੱਕ ਮਿੱਟੀ ਤੋਂ ਹੁੰਦੀ। ਖੀਰ ਬਿੰਜਨਾਦ ਔਖ ਦੁਸਮਣੀ ਹੈ, ਔਰ ਦੁੱਧ ਕਿਸੇ ਵਿੱਚ ਭਾਜੀ ਸਲੂਣਾ ਆਦਿਕ, ਭੋਜਨ ਕਿਸੇ 'ਚ ਦਵਾਈ ਪਾਈ ਜਾਂਦੀ ਹੈ, ਜਿਨ੍ਹਾਂ ਵਿੱਚੋਂ ਕਿਸੇ ਵਿੱਚ ਤਾਂ ਦੁੱਧ ਕਿਸੇ 'ਚ ਭਾਜੀ ਸਲੂਣਾ ਦਾਲ ਸਬਜ਼ੀ ਆਦਿਕ, ਭੋਜਨ ਕਿਸੇ ਵਿੱਚ ਦਵਾਈ ਪਾਈ ਜਾਂਦੀ ਹੈ, ਔਖ ਦੁਸਮਣੀ ਸਮਾਈ ਜਾਂਦੀ ਪਾਈ ਜਾਂਦੀ ਹੈ।
ਜੰਦਾ ਆ, ਕੁੰਜੀ ਆ, ਤਲਵਾਰ ਆ, ਸੰਜੋਗ ਆਦਿਕ ਸ਼ਾਸਤਰ ਇੱਕ ਲੋਹੇ ਤੋਂ ਅਨੇਕਾਂ ਬਨਾਵਟਾਂ ਬਣੀਆਂ ਹੋਈਆਂ ਆਖੀ ਦੀਆਂ। ਇੱਕ ਮਿੱਟੀ ਤੋਂ ਅਨੇਕਾਂ ਭਾਂਡੇ ਬਣਦੇ, ਇੱਕ ਪਾਣੀ ਤੋਂ ਦੁੱਧ ਅੰਨ ਦਵਾਈਆਂ ਸਮਾ ਕੇ ਅਨੇਕਾਂ ਉਤਪੰਨ ਹੁੰਦੀਆਂ। ਖੀਰ ਬਿੰਜਣਾ ਦੁੱਖ ਦੁਸ਼ਮਣੀ ਹੈ। ਖੀਰ ਦੁੱਧ ਭਾਂਡੇ ਬਣਦੇ, ਇੱਕ ਪਾਣੀ ਤੋਂ ਦੁੱਧ ਅੰਨ ਦਵਾਈਆਂ ਸਮਾ ਕੇ ਅਨੇਕਾਂ ਉਤਪੰਨ ਹੁੰਦੀਆਂ। ਕਿਸੇ 'ਚ ਖੀਰ ਦੁੱਧ ਪਾ ਲਿਆ, ਕਿਸੇ 'ਚ ਬਿੰਜਨਾਦ ਅਲੂਣੇ ਸਲੂਣੇ ਦਾਲੇ ਸਬਜ਼ੇ ਪਾ ਲਿਆ, ਕਿਸੇ 'ਚ ਔਖ ਦਸਮਾਨੀ ਹੈ ਦਵਾਈ ਪਾਈ ਜਾਂਦੀ। ਜੈ ਤੈਸੇ ਦਰਸ਼ਨ ਵੋ ਵਰਨ ਆਸ਼ਰਮ ਧਰਮ ਸਕਲ ਗ੍ਰਿਸਤ ਕੀ ਸਾਖਾ ਅਨੁਮਾਨੇ। ਭਾਈ ਗੁਰਦਾਸ ਸਾਹਿਬ ਕਹਿੰਦੇ ਆ, ਇਸੇ ਪ੍ਰਕਾਰ ਜਿਹੜੇ ਅਨੇਕਾਂ ਹੀ ਦਰਸ਼ਨ ਭੇਖ ਆ, ਵਰਨ ਜਾਤਾਂ ਆਸ਼ਰਮ ਆ, ਬ੍ਰਾਹਮਣ ਖੱਤਰੀ ਵੈਸ਼ ਸ਼ੂਦਰ, ਇਹ ਵਰਨ ਹੋ ਗਿਆ, ਬ੍ਰਹਮਚਾਰੀ ਗ੍ਰਹਿਸਥੀ ਬਾਣਪ੍ਰਸਥੀ ਸੰਨਿਆਸੀ, ਇਹ ਆਸ਼ਰਮ ਆ, ਇਹ ਸਾਰੇ ਗ੍ਰਹਿਸਥ ਧਰਮ ਦੀ ਸ਼ਾਖਾ ਹੀ ਵਿਚਾਰਨੇ ਚਾਹੀਦੇ ਆ, ਉਹ ਨਮਾਨੀਏ ਮੈਨੇ ਵਿਚਾਰਨੇ ਚਾਹੀਦੇ ਆ। ਦਰਸ਼ਨ ਛੇ ਭੇਖ ਹੈ ਜਿਹੜੇ, ਯੋਗੀ ਜੰਗਮ ਸਰੇਵੜੇ ਔਰ ਵਿਪਰ ਹੈ ਅਤੇ ਸੰਨਿਆਸੀ ਆਦਿਕ ਹੈ, ਨਾਥ ਹੈ, ਇਹ ਛੇ ਜਿਹੜੇ ਭੇਖ ਹੈਗੇ ਆ, ਇਹ ਸਾਰੇ ਗ੍ਰਿਸਥ ਧਰਮ ਦੀ ਸ਼ਾਖਾ ਹੈ। ਜੈਸੇ ਸਰ ਸਰਤਾ ਸਕਲ ਮੈਂ ਸਮੁੰਦਰ ਵੱਡੋ, ਮੇਰ ਮੈਂ ਸਮੇਰ ਵੱਡੋ ਜਗਤ ਵਖਾਣਾ। ਹੁਣ ਸਿੱਧ ਕਰਦੇ ਭਾਈ ਗੁਰਦਾਸ, ਜਿਸ ਤਰ੍ਹਾਂ ਸਾਰ ਸਰੋਵਰ, ਸਰਤਾ ਨਦੀਆਂ, ਸਕਲ ਮੈਂ ਆਦਿਕ ਸਾਰੇ ਜਲ ਸਥਾਨਾਂ ਵਿੱਚੋਂ ਸਮੁੰਦਰ ਵੱਡਾ ਆ, ਮੇਰ ਮੈਂ ਸਮੇਰ ਵੱਡੋ ਜਗਤ ਵਖਾਣ ਹੈ, ਪਹਾੜਾਂ ਵਿੱਚੋਂ ਸਮੇਰ ਪਰਬ ਵੱਡਾ, ਇਹ ਗੱਲ ਸਾਰਾ ਜਗਤ ਵਖਾਣ ਸੰਸਾਰ ਕਥਨ ਕਰ ਰਿਹਾ। ਤਰ ਬਿਰਖੇ ਜਿਹੇ ਚੰਦਨ ਬਿਰਖ ਵੱਡੋ, ਧਾਤ ਮੈਂ ਕੰਨ ਕਾ ਤੁਤਮ ਕਹਿ ਮਨ ਕਹਿ। ਜਿਸ ਤਰ੍ਹਾਂ ਬ੍ਰਿਕਸ਼ਾਂ ਵਿੱਚੋਂ 52 ਚੰਦਨ ਦਾ ਬ੍ਰਿਕਸ਼ ਵੱਡਾ ਮੰਨਿਆ ਜਾਂਦਾ, ਉੱਤਮ ਮੰਨਿਆ ਜਾਂਦਾ, ਸਾਰੀਆਂ ਧਾਤਾਂ ਸੱਤਾਂ ਧਾਤਾਂ 'ਚੋਂ ਸੋਨਾ ਉੱਤਮ ਕਰਕੇ ਮੰਨਿਆ ਜਾਂਦਾ, ਕਣਕ ਮੈਨੇ ਸੋਨਾ, ਉੱਤਮ ਕਹਿ ਮਨ ਕਹਿ ਉੱਤਮ ਕਰਕੇ ਮੰਨਿਆ ਜਾਂਦਾ। ਪੰਛਨ ਮੈਂ ਹੰਸ ਮ੍ਰਿਗ ਰਾਜਨ, ਸਾਰਦੂਲ ਮੈਂ ਰਾਗਨ ਮੈਂ ਸ੍ਰੀ ਰਾਗ ਪਾਰਸ ਪਖਾਨ ਹੈ। ਭਾਈ ਗੁਰਦਾਸ ਕਹਿੰਦੇ, ਜਿਵੇਂ ਜਿਸ ਤਰ੍ਹਾਂ ਪੰਛੀਆਂ ਵਿੱਚੋਂ ਹੰਸ ਵੱਡਾ ਪੰਛੀ ਮੰਨਿਆ ਜਾਂਦਾ, ਮ੍ਰਿਗ ਰਾਜਨ ਸ਼ੇਰਾਂ ਵਿੱਚੋਂ ਸਾਰਦੂਲ ਬਬਰ ਸ਼ੇਰ ਵੱਡਾ, ਰਾਗਾਂ ਵਿੱਚੋਂ ਸ੍ਰੀ ਰਾਗ ਸ੍ਰੇਸ਼ਟ ਹੈ, ਪੱਥਰਾਂ 'ਚੋਂ ਪਾਰਸ ਸਰਬ ਸ੍ਰੇਸ਼ਟ, ਪਖਾਣ ਮੈਨੇ ਪੱਥਰਾਂ 'ਚੋਂ, ਸਾਰਦੂਲ ਮੈਨੇ ਬਬਰ ਸ਼ੇਰ, ਮ੍ਰਿਗ ਰਾਜਨ ਸ਼ੇਰ, ਪਾਰਸ ਸਰਬ ਸ੍ਰੇਸ਼ਟ। ਗਿਆਨਨ ਮੈਂ ਗਿਆਨ ਅਰ ਧਿਆਨਨ ਮੈਂ ਧਿਆਨ, ਗੁਰ ਸਕਲ ਧਰਮ ਮੈਂ ਗ੍ਰਿਸਥ ਪ੍ਰਧਾਨ ਹੈ। ਉਸੇ ਤਰ੍ਹਾਂ ਉਸੇ ਪ੍ਰਕਾਰ ਗਿਆਨਾਂ ਵਿੱਚੋਂ ਗੁਰੂ ਦਾ ਗਿਆਨ ਵੱਡਾ, ਧਿਆਨਾਂ ਵਿੱਚੋਂ ਸਤਿਗੁਰੂ ਦਾ ਧਿਆਨ ਵੱਡਾ, ਸਾਰੇ ਧਰਮਾਂ 'ਚੋਂ ਗ੍ਰਿਸਥ ਧਰਮ ਸਭ ਤੋਂ ਮੁਖੀ ਹੈ। ਪਰ ਗ੍ਰਿਸਥੀ ਜੀਵਨ ਸ਼ੁੱਧ ਬਣਾਉਣਾ ਵੀ ਬੜਾ ਕਠਿਨ ਹੈ। ਪਸ਼ੂ ਪੰਛੀਆਂ ਤੋਂ ਗ੍ਰਿਸਥੀ ਜੀਵਨ ਦੀ ਸਿੱਖਿਆ ਲਈਏ, ਨਰ ਅਤੇ ਮਦੀਨ ਇਕੱਠੇ ਰਹਿੰਦੇ, ਪਰ ਬੱਚੇ ਦੀ ਖੁਆਇਸ਼ ਤੋਂ ਬਿਨਾਂ ਇੱਕ ਦੂਜੇ ਦੇ ਨਾਲ ਸੰਪਰਕ ਨਹੀਂ। ਇਸ ਤਰ੍ਹਾਂ ਗ੍ਰਿਸਥੀ ਨੂੰ ਵੀ ਔਲਾਦ ਵਾਸਤੇ ਗ੍ਰਿਸਥੀ ਧਰਮ ਗ੍ਰਹਿਣ ਕਰਨਾ ਚਾਹੀਦਾ, ਬਾਕੀ ਜੀਵਨ ਜਿਹੜਾ ਉਹ ਜਤ ਸਤ ਵਿੱਚ ਗੁਜ਼ਾਰਨਾ ਚਾਹੀਦਾ। ਫਿਰ ਉਹਦੀ ਸਰੀਰਕ ਸੁੰਦਰਤਾ ਤੰਦਰੁਸਤੀ ਬਣੀ ਰਹਿੰਦੀ ਹੈ। ਜੇ ਵਿਸ਼ਈ ਪਾਂਬਰ ਬਣੇਗਾ
ਫਿਰ ਹਰ ਤਰ੍ਹਾਂ ਹੀ ਨੁਕਸਾਨ ਹੁੰਦਾ, ਕਈ ਤਰ੍ਹਾਂ ਦੇ ਰੋਗ ਬਿਮਾਰੀਆਂ ਵੀ ਲੱਗ ਜਾਂਦੀਆਂ। ਫਿਰ ਉਹ ਗ੍ਰਹਿਸਥੀ ਪੁੰਨ ਦਾਨ ਕਾ ਕਰੇ ਸਰੀਰ ਸੋ ਗ੍ਰਹੀ, ਗੰਗਾ ਕਾ ਨੀਰ ਬਣ ਜਾਂਦਾ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਨੇ ਇਹ ਕਿੰਨੇ ਸੁੰਦਰ ਕਵਿਤ ਸਵਈਏ ਜਿਹੜੇ ਕਿ ਕਾਸ਼ੀ ਵਿੱਚ ਵਿਚਾਰੇ ਹੈ। ਕੈਸੀ ਸੁੰਦਰ ਵਿਚਾਰ ਹੈ, ਜੇਕਰ ਇਹਨਾਂ ਵਿਚਾਰਾਂ ਨੂੰ ਗ੍ਰਹਿਣ ਕਰੀਏ ਫਿਰ ਲੋਕ ਪ੍ਰਲੋਕ ਦਾ ਭਲਾ ਹੋ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।